ਸਾਂਝੇਵਾਜ਼ ਰੇਡੀਓ ਦੇ ਪ੍ਰੋਗਰਾਮ ਵੀਜ਼ਾ ਟਾਕ ਟਾਈਮ ਵਿੱਚ ਇੱਕ ਵਾਰੀ ਤੋਂ ਫਿਰ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ। ਔਰ ਇਸ ਪ੍ਰੋਗਰਾਮ ਦੇ ਵਿੱਚ ਅੱਜ ਸਾਡੇ ਨਾਲ ਹੋਣਗੇ ਮਾਈਗ੍ਰੇਸ਼ਨ ਏਜੰਟ ਜਿਹੜੇ ਕਿ ਐਕਸਪਰਟ ਨੇ, ਤਨਵੀ ਦੱਤ ਜੀ ਫਰੋਮ GNT ਮਾਈਗ੍ਰੇਸ਼ਨ। ਉਹਨਾਂ ਦਾ ਨੰਬਰ ਸਾਡੀ ਸਕਰੀਨ 'ਤੇ ਥੋੜ੍ਹੀ ਦੇਰ ਤੱਕ ਡਿਸਪਲੇ ਹੋ ਜਾਏਗਾ ਅਤੇ ਤੁਸੀਂ ਉਹਨਾਂ ਦੇ ਨਾਲ ਅਪੁਆਇੰਟਮੈਂਟ ਬਣਾ ਸਕਦੇ ਹੋ ਔਰ ਆਪਣਾ ਕੇਸ ਡਿਸਕਸ ਕਰ ਸਕਦੇ ਹੋ। ਪਰ ਜੇ ਤੁਸੀਂ ਹੁਣੇ ਉਹਨਾਂ ਨੂੰ ਇਸ ਲਾਈਵ ਸੈਸ਼ਨ ਦੇ ਵਿੱਚ ਕੋਈ ਸਵਾਲ ਪੁੱਛਣਾ ਹੋਵੇ ਆਪਣੀ ਫਾਈਲ ਬਾਰੇ, ਕਿਸੇ ਆਪਣੇ ਰਿਸ਼ਤੇਦਾਰ ਦੇ ਬਾਰੇ, ਤੇ ਉਹ ਤੁਸੀਂ ਸਾਨੂੰ ਕਮੈਂਟਸ ਰਾਹੀਂ ਪੁੱਛ ਸਕਦੇ ਹੋ ਤੇ ਅਸੀਂ ਉਹਨਾਂ ਕੋਲੋਂ ਉਸੇ ਵੇਲੇ ਤੁਹਾਨੂੰ ਜਵਾਬ ਲੈ ਕੇ ਜ਼ਰੂਰ ਦੇਵਾਂਗੇ। ਅੱਜ ਦੇ ਇਸ ਪ੍ਰੋਗਰਾਮ ਵਿੱਚ ਅਸੀਂ ਤਨਵੀ ਜੀ ਦੇ ਨਾਲ ਗੱਲ ਕਰਾਂਗੇ ਸਟੇਟ ਨੋਮੀਨੇਸ਼ਨਸ ਬਾਰੇ, ਕਿ ਉਹਨਾਂ ਕੋਲ ਕੀ ਅਪਡੇਟ ਹੈ ਉਹਦੇ ਬਾਰੇ, ਔਰ ਵੀਜ਼ਾ ਦਾ ਕੀ ਪ੍ਰੋਸੈਸ ਆ, ਔਰ ਬਾਕੀ ਅਸੀਂ ਥੋੜ੍ਹਾ ਜਿਹਾ ਗੱਲਬਾਤ ਕਰਾਂਗੇ ਬਿਜ਼ਨਸ ਵੀਜ਼ਾ ਬਾਰੇ। ਪਰ ਨਾਲ ਦੀ ਨਾਲ ਤੁਹਾਨੂੰ ਦੱਸਦੇ ਚਾਹੀਏ ਕਿ ਅਸੀਂ ਜ਼ਿਆਦਾਤਰ ਜਿਹੜੇ ਸਾਡੇ ਵਿਊਅਰਸ ਵੱਲੋਂ ਸਵਾਲ ਹੁੰਦੇ ਨੇ ਉਹਨਾਂ ਨੂੰ ਅਸੀਂ ਡਿਸਕਸ ਕਰਦੇ ਹਾਂ ਅਤੇ ਉਹਨਾਂ ਦਾ ਜਵਾਬ ਤਨਵੀ ਜੀ ਦਿੰਦੇ ਆ। ਅਤੇ ਸਭ ਤੋਂ ਪਹਿਲਾਂ ਆਪਾਂ ਵੈਲਕਮ ਕਰ ਲੈਂਦੇ ਹਾਂ ਤਨਵੀ ਜੀ ਨੂੰ, ਅਤੇ ਫਿਰ ਆਪਾਂ ਇਸ ਸੈਸ਼ਨ ਜਿਹੜਾ ਉਸ ਨੂੰ ਕਰਦੇ ਹਾਂ ਸ਼ੁਰੂ। ਤਨਵੀ ਜੀ, ਵੈਲਕਮ ਵਨਸ ਅਗੇਨ। ਥੈਂਕ ਯੂ ਸ਼ਰਮਾ ਜੀ। ਹਾਂਜੀ, ਥੈਂਕ ਯੂ। ਤੁਸੀਂ ਸਾਡੇ ਵਾਸਤੇ, ਸਾਡੇ ਵਿਊਅਰਸ ਵਾਸਤੇ ਟਾਈਮ ਕੱਢਦੇ ਹੋ, ਅਤੇ ਅਸੀਂ ਅੱਜ ਸਟੇਟ ਨੋਮੀਨੇਸ਼ਨਸ ਦੀ ਜਿਹੜੀ ਅਪਡੇਟ ਹੈ ਪਹਿਲਾਂ ਉਹ ਲੈਣ ਚਾਹਾਂਗੇ ਕਿ ਕੀ ਅਪਡੇਟ ਹੈਗੀ ਆ, ਅਤੇ ਵੈਸੇ ਵੀ ਕੋਈ ਇਮੀਗ੍ਰੇਸ਼ਨ ਡਿਪਾਰਟਮੈਂਟ ਵੱਲੋਂ ਕੋਈ ਅਪਡੇਟ ਹੋਵੇ ਵੀਜ਼ਾਸ ਬਾਰੇ, ਵਿਜ਼ਟਰਸ ਵੀਜ਼ਾ ਬਾਰੇ, ਅਤੇ ਉਹ ਤੁਸੀਂ ਸਾਡੇ ਸਰੋਤਿਆਂ ਨਾਲ ਜ਼ਰੂਰ ਸਾਂਝੀ ਕਰੋ, ਅਤੇ ਫਿਰ ਆਪਾਂ ਅੱਗੇ ਗੱਲਬਾਤ ਨੂੰ ਜਾਰੀ ਰੱਖਾਂਗੇ। ਬਿਲਕੁਲ ਸ਼ਰਮਾ ਜੀ, ਮੇਨਲੀ ਅਪਡੇਟਸ ਤਾਂ ਰੂਟੀਨ ਵਾਂਗੂ ਆ ਰਹੇ ਨੇ। ਵਿਜ਼ਟਰ ਵੀਜ਼ਾਸ ਗ੍ਰਾਂਟਸ ਹੋਣੇ ਸ਼ੁਰੂ ਹੋ ਗਏ ਨੇ। ਬਹੁਤ ਸਾਰੇ ਲੋਕ ਆਲਰੇਡੀ ਵਿਜ਼ਟਰ ਵੀਜ਼ਾ ਤੇ ਇੱਥੇ ਆ ਰਹੇ ਨੇ ਜਾਂ ਆਉਣ ਵਾਲੇ ਨੇ। ਬਟ ਐਟ ਦ ਸੇਮ ਟਾਈਮ ਵਿਜ਼ਟਰ ਵੀਜ਼ਾ ਦੀ ਇੱਕ ਚੀਜ਼ ਇਹ ਜ਼ਰੂਰ ਆ ਰਹੀ ਹੈ ਕਿ ਜਿਹੜੀ ਪ੍ਰੋਫਾਈਲਸ ਪ੍ਰੋਪਰਲੀ ਸਬਮਿਟਡ ਨਹੀਂ ਹੈਗੀਆਂ, ਉਹ ਪ੍ਰੋਫਾਈਲਸ ਨੂੰ ਵੀਜ਼ਾ ਹਲੇ ਵੀ ਰਿਫਿਊਜ਼ ਹੋ ਰਿਹਾ। ਅੱਜ ਮੈਂ ਇਹਦੇ ਨਾਲ ਸ਼ੁਰੂਆਤ ਜਿਹੜਾ ਪ੍ਰੋਗਰਾਮ ਦੀ ਕੁਇਕ ਤੁਹਾਨੂੰ ਮੈਂ ਮੈਂਸ਼ਨ ਕਰਨਾ ਚਾਹਾਂਗੀ। ਆਈ ਐਕਚੁਅਲੀ ਰਿਸੀਵਡ ਐਨ ਐਪਲੀਕੇਸ਼ਨ ਦੀ ਰਿਕੁਐਸਟ ਕਿ ਵਿਜ਼ਟਰ ਵੀਜ਼ਾ ਪਾਉਣਾ ਹੈ। ਉਹਨਾਂ ਦੀ ਫੈਮਿਲੀ ਜਿਹੜੀ ਆਫਸ਼ੋਰ, ਮਤਲਬ ਉਹਨਾਂ ਨੂੰ ਬੁਲਾਉਣਾ ਸੀਗਾ। ਨਾ ਇਹ ਬਹੁਤ ਜ਼ਰੂਰੀ ਹੁੰਦਾ ਕਿ ਅਸੀਂ ਇਮੀਗ੍ਰੇਸ਼ਨ ਨੂੰ ਸਾਰੀ ਇਨਫੋਰਮੇਸ਼ਨ ਰਿਵੀਲ ਕਰੀਏ, ਐਂਡ ਜਦ ਤੱਕ ਮਾਈਗ੍ਰੇਸ਼ਨ ਏਜੰਟ ਨੂੰ ਇਨਫੋਰਮੇਸ਼ਨ ਪਤਾ ਨਹੀਂ ਹੋਏਗੀ, ਅਸੀਂ ਤੁਹਾਨੂੰ ਅਸੈਸ ਕਰਕੇ ਨਹੀਂ ਦੱਸ ਸਕਦੇ ਵੀ ਤੁਹਾਡੀ ਐਪਲੀਕੇਸ਼ਨ ਦੇ ਵਿੱਚ ਕਿੰਨੀ probability ਹੈ। So while putting the application, we came across a notification ਕਿ ਐਪਲੀਕੈਂਟ ਜਿਹੜੇ ਨੇ ਉਹ 3 ਸਾਲ ਲਈ ਬੈਂਡ ਨੇ, ਕਿਉਂਕਿ ਉਹਨਾਂ ਦੀ ਪਹਿਲੀ ਇੱਕ ਐਪਲੀਕੇਸ਼ਨ ਜਿਹੜੀ ਸੀਗੀ ਉਹ ਕਿਸੇ ਵੀ XYZ ਰੀਜ਼ਨ ਕਰਕੇ ਰਿਫਿਊਜ਼ ਹੋ ਗਈ ਸੀ। I don't want to go too much into detail because it was obviously somebody's profile, but the problem was ਕਿ ਜਦੋਂ ਸਾਡੀ ਉਹਨਾਂ ਨਾਲ ਗੱਲ ਹੋਈ, they were not aware that they were given a ban. ਸੋ ਆਈ ਥਿੰਕ ਵਿਜ਼ਿਟਰ ਵੀਜ਼ਾ ਦੀ ਇੱਕ ਪਰਟੀਕੂਲਰ ਜਿਹੜੀ ਚੀਜ਼ ਧਿਆਨ 'ਚ ਰੱਖਣ ਵਾਲੀ ਹੈ, ਜਦੋਂ ਤੁਸੀਂ ਆਪਣੇ ਓਵਰਸੀਜ਼ ਦੇ ਏਜੰਟਸ ਦੇ ਨਾਲ ਤੁਸੀਂ ਐਪਲੀਕੇਸ਼ਨ ਲਵਾਉਂਦੇ ਹੋ, ਅ ਲੋਟ ਆਫ ਟਾਈਮਸ ਉਹ ਜਦੋਂ ਤੁਹਾਡੀ ਐਪਲੀਕੇਸ਼ਨ ਲਾਉਂਦੇ ਨੇ ਉਹਦੇ 'ਚ ਕੋਰਸਪੋਂਡੈਂਸ ਕੀ ਹੋਈ ਕੀ ਨਹੀਂ ਹੋਈ ਤੁਹਾਨੂੰ ਨਹੀਂ ਦੱਸਦੇ। ਜੇ ਤੁਹਾਨੂੰ ਲੱਗਦਾ ਹੈ ਕਿ ਪਾਸਟ 'ਚ ਤੁਸੀਂ ਇਹੋ ਜਿਹੀ ਕੋਈ ਐਪਲੀਕੇਸ਼ਨ ਲਾਈ ਸੀਗੀ ਜਿਹਦਾ ਤੁਹਾਨੂੰ ਨਹੀਂ ਪਤਾ ਕਿ ਉਸ ਐਪਲੀਕੇਸ਼ਨ ਦਾ ਆਊਟਕਮ ਕੀ ਆਇਆ, ਤਾਂ ਇਟਸ ਬੈਟਰ ਕਿ ਇੱਕ ਚੀਜ਼ ਹੁੰਦੀ ਹੈ ਫਰੀडम ਆਫ ਇਨਫੋਰਮੇਸ਼ਨ। ਤੁਸੀਂ ਪਹਿਲਾਂ ਇੱਕ FOI ਕਢਵਾ ਕੇ ਚੈੱਕ ਕਰ ਲਓ, ਕਿਉਂਕਿ ਜੇ ਤੁਸੀਂ ਇਨਕਰੈਕਟ ਇਨਫੋਰਮੇਸ਼ਨ ਇਮੀਗ੍ਰੇਸ਼ਨ ਨੂੰ ਪ੍ਰੋਵਾਈਡ ਕਰਦੇ ਹੋ, ਤੁਹਾਡੇ ਲਈ ਫਿਊਚਰ 'ਚ ਹੋਰ ਬੈਨ ਲੱਗਣ ਦੇ ਚਾਂਸ ਹੋ ਸਕਦੇ ਨੇ ਟੈਂਪਰੇਰੀ ਵੀਜ਼ਾ ਲਈ। ਸੋ ਆਈ ਥਿੰਕ ਦਿਸ ਇਜ਼ ਸਮਥਿੰਗ ਦੈਟ ਰੀਲੀ ਨੀਡ ਟੂ ਬੀ ਕੇਅਰਫੁਲ ਅਬਾਊਟ ਜਦੋਂ ਆਪਾਂ ਵਿਜ਼ਿਟਰ ਵੀਜ਼ਾ ਦੀ ਮੇਨਲੀ ਆਪਾਂ ਗੱਲ ਕਰ ਲੈਂਦੇ ਹਾਂ। ਓਕੇ, ਠੀਕ ਆ। ਔਰ ਜਦੋਂ ਇੱਕ ਵਾਰੀ ਇਮੀਗ੍ਰੇਸ਼ਨ ਡਿਪਾਰਟਮੈਂਟ ਕੋਲ ਤੁਹਾਡੀ ਫਾਈਲ ਚਲੀ ਜਾਂਦੀ ਆ, ਤੇ ਇੱਕ ਤਰ੍ਹਾਂ ਨਾਲ ਤੁਹਾਡਾ ਉੱਥੇ ਪ੍ਰੋਫਾਈਲ ਜਿਹੜਾ ਉਹ ਰਜਿਸਟਰ ਹੋ ਜਾਂਦਾ, ਉਹਨਾਂ ਕੋਲ ਤੁਹਾਡਾ ਸਾਰਾ ਡਾਟਾ ਚਲਾ ਜਾਂਦਾ। ਔਰ ਇਹ ਨਹੀਂ ਆਪਾਂ ਕਰ ਸਕਦੇ ਕਿ ਇੱਕ ਫਾਈਲ ਦੇ ਵਿੱਚ ਪਹਿਲੀ ਵਾਰੀ ਅਪਲਾਈ ਕੀਤਾ ਤੇ ਉਦੋਂ ਕਹਿ ਦਿੱਤਾ ਕਿ ਮੈਂ ਮੈਰਿਡ ਆ, ਤੇ ਦੂਸਰੀ ਵਾਰੀ ਅਪਲਾਈ ਕੀਤਾ ਤੇ ਕਹਿ ਦਿੱਤਾ ਮੈਂ ਸਿੰਗਲ ਆ। ਐਬਸੋਲੂਟਲੀ ਸ਼ਰਮਾ ਜੀ, ਇਹ ਬਹੁਤ ਬੜਾ ਸਵਾਲ ਹੁੰਦਾ ਹੈ, ਕਿਉਂਕਿ ਜਦੋਂ ਸਿੰਗਲ ਦੇ ਪੁਆਇੰਟਸ ਇੰਟਰੋਡਿਊਸ ਹੋਏ ਸੀਗੇ ਔਰ ਅਸੀਂ ਹਾਸੀ 'ਚ ਇਹ ਗੱਲ ਲੜਾਤੀ ਸੀਗੀ, ਬਟ ਇਟ ਵਾਜ਼ ਐਕਚੁਅਲੀ ਸਮਥਿੰਗ ਜਿਹੜੀ ਕਿ ਬਹੁਤ ਲੋਕਾਂ ਨੇ ਬਾਅਦ 'ਚ ਕੁਐਸਚਨ ਵੀ ਰੇਜ਼ ਕਰੇ ਸੀ ਕਿ ਵੀ ਮੈਡਮ ਜੇ ਸਾਡਾ ਸਿੰਗਲ ਦੇ ਪੁਆਇੰਟਸ ਮਿਲਦੇ ਨੇ ਤਾਂ ਅਸੀਂ ਆਪਣੀ ਵਾਈਫ ਨੂੰ ਡਿਵੋਰਸ ਦੇ ਦਿੰਦੇ ਹਾਂ, ਆਪਣੇ ਹਸਬੈਂਡ ਨੂੰ ਡਿਵੋਰਸ ਦੇ ਦਿੰਦੇ ਹਾਂ। ਸੇਮ ਗੋਜ਼ ਫॉर ਵਿਜ਼ਿਟਰ ਵੀਜ਼ਾ ਆਲਸੋ। ਕਈ ਕੇਸਿਸ ਦੇ ਵਿੱਚ ਜਾਂ ਹੋਰ ਵੀ ਕੋਈ ਵੀ ਆਪਾਂ ਇਮੀਗ੍ਰੇਸ਼ਨ ਦੇ ਵੀਜ਼ਾ ਦੀ ਗੱਲ ਕਰੀਏ, ਤੁਸੀਂ ਬਿਲਕੁਲ ਰਾਈਟ ਪੁਆਇੰਟ ਰੇਜ਼ ਕਰਿਆ ਕਿ ਜਿੱਥੇ ਆਪਾਂ ਗੱਲ ਕਰਦੇ ਹਾਂ ਕਿ ਇਮੀਗ੍ਰੇਸ਼ਨ ਨੂੰ ਤੁਸੀਂ ਆਪਣਾ ਮੈਰਿਟਲ ਸਟੇਟਸ ਇੱਕ ਵਾਰੀ ਤੁਸੀਂ ਮੈਰਿਡ ਜਾਂ ਡਿਫੈਕਟੋ ਦਿਖਾਤਾ ਹੈ, ਐਂਡ ਨੈਕਸਟ ਐਪਲੀਕੇਸ਼ਨ 'ਚ ਤੁਸੀਂ ਸਿੰਗਲ ਹੋ ਜਾਂਦੇ ਹੋ, ਇਹ ਬਹੁਤ ਬੜਾ ਇੱਕ ਜਿਹੜਾ ਕੁਐਸਚਨ ਹੋ ਜਾਂਦਾ ਹੈ। ਜਾਂ ਫਿਰ ਕਦੇ ਤੁਸੀਂ ਕੋਈ ਕਿਸੇ ਵੀ ਕੰਟਰੀ ਦਾ ਤੁਹਾਡਾ ਵੀਜ਼ਾ ਰਿਫਿਊਜ਼ ਹੋਇਆ। ਆਈ ਥਿੰਕ ਸ਼ਰਮਾ ਜੀ, ਇਫ ਯੂ ਰਿਮੈਂਬਰ, ਆਈ ਡੋਂਟ ਰਿਮੈਂਬਰ ਦ ਨੇਮ ਆਫ ਦੀ ਸਿੰਗਰ, ਪਰ ਇੱਕ ਸਿੰਗਰ ਦਾ ਵਿਜ਼ਟਰ ਵੀਜ਼ਾ ਆਸਟ੍ਰੇਲੀਆ ਦਾ ਰਿਫਿਊਜ਼ ਹੋਇਆ ਸੀਗਾ,
ਔਰ ਉਹ ਗੱਲ ਵੀ ਕਾਫੀ ਜ਼ਿਆਦਾ ਨਿਊਜ਼ 'ਚ ਆਈ ਸੀਗੀ ਔਰ ਰਿਫਿਊਜ਼ ਉਹ ਇਸ ਕਰਕੇ ਹੋਇਆ ਸੀਗਾ ਕਿ ਉਹਨੇ ਜਦੋਂ ਆਪਣੀ ਵਿਜ਼ਟਰ ਵੀਜ਼ਾ ਦੀ ਆਸਟ੍ਰੇਲੀਆ ਦੀ ਐਪਲੀਕੇਸ਼ਨ ਪਾਈ ਸੀਗੀ ਹੀ ਮੈਂਸ਼ਨ ਕਿ ਉਹ ਕਦੇ ਵੀ ਕਿਸੇ ਕੰਟਰੀ ਤੋਂ ਰਿਪੋਰਟ ਨਹੀਂ ਹੋਇਆ, ਉਹਨੂੰ ਕਦੇ ਵੀ ਕਿਸੇ ਵੀਜ਼ਾ ਕੰਟਰੀ ਦਾ ਵੀਜ਼ਾ ਕੈਂਸਲ ਨਹੀਂ ਹੋਇਆ। ਬਟ ਥੋੜਾ ਚਿਰ ਪਹਿਲਾਂ ਹੀ ਉਹਨੇ ਇੱਕ ਆਪਣੇ ਸੋਸ਼ਲ ਮੀਡੀਆ ਤੇ ਆ ਕੇ ਵੀਡੀਓ ਪਾਇਆ ਸੀਗਾ ਕਿ ਕੈਨੇਡਾ ਨੇ ਉਹਨੂੰ ਡਿਪੋਰਟ ਕਰਤਾ। So I think these are the kind of things that people have to be very careful about. Immigration ਨੂੰ ਕੋਈ ਵੀ ਆਪਾਂ ਇਨਫੋਰਮੇਸ਼ਨ ਹੈ ਜੀ ਪ੍ਰੋਵਾਈਡ ਕਰਾਂਗੇ ਜਿਹੜੀ ਵੀ ਇਨਕਰੈਕਟ ਹੋਏਗੀ ਜਾਂ fraudulent ਹੋਏਗੀ, you are looking at no future in Australia, even visitor visa ਲਈ, simple as that. ਜੀ ਸੋ ਆਈ ਥਿੰਕ ਇਹ ਜ਼ਰੂਰੀ ਹੋਏਗਾ ਕਿ ਜਿਹੜੀ ਫਾਈਲ ਅਸੀਂ ਇੱਕ ਵਾਰੀ ਲਗਾਉਂਦੇ ਹਾਂ ਤੇ ਉਹ ਸਾਰਾ ਰੈਕੋਰਡ ਆਪਣੇ ਕੋਲ ਵੀ ਰੱਖੀਏ ਤਾਂ ਕਿ ਨੈਕਸਟ ਟਾਈਮ ਜਦੋਂ ਫਾਈਲ ਲਗਾਉਣੀ ਹੋਵੇ ਤੇ ਉਹ ਰੈਕੋਰਡ ਚੈੱਕ ਕਰਕੇ ਤੇ ਸੇਮ ਜਿਹੜੀ ਡਿਟੇਲਸ ਆਪਾਂ ਪਾ ਸਕੀਏ। ਤੇ ਹੁਣ ਅਸੀਂ ਤਨਵੀ ਜੀ ਗੱਲ ਕਰ ਲੈਂਦੇ ਹਾਂ ਕਿ ਜਿਹੜੇ ਨੈਕਸਟ ਇਨਵੀਟੇਸ਼ਨ ਰਾਊਂਡਸ ਆ ਫॉर ਸਟੇਟਸ ਦੇ ਵਾਸਤੇ ਤੇ ਵੀਜ਼ਾ 189 ਦਾ ਕਿ ਉਹਦੇ ਬਾਰੇ ਕੀ ਅਪਡੇਟਸ ਨੇ ਤੇ ਕਦੋਂ ਤੱਕ ਇਨਵੀਟੇਸ਼ਨਸ ਆਉਣੇ ਨੇ ਐਂਡ ਕਿਹੜੀ ਸਟੇਟਸ ਦੇ? ਸ਼ਮਾ ਜੀ ਪਹਿਲਾਂ ਇਹ ਸੀਗਾ ਕਿ ਕਾਫੀ ਸਟੇਟਸ ਬੰਦ ਹੋ ਚੁੱਕੀਆਂ ਸੀਗੀਆਂ ਇਨਵੀਟੇਸ਼ਨ ਤੇ। ਨਾਰਥਰਨ ਟੈਰੀਟਰੀ ਆਪਣਾ ਕੋਟਾ ਐਗਜ਼ੌਸਟ ਕਰ ਚੁੱਕੀ ਸੀਗੀ, ਵੈਸਟਰਨ ਆਸਟ੍ਰੇਲੀਆ ਬੰਦ ਹੋ ਚੁੱਕੀ ਸੀਗੀ, ਤਸਮਾਨੀਆ ਵਾਸ ਨੀਅਰਲੀ ਔਨ ਦੀ ਐਂਡ ਆਫ देयर ਇਹ ਲੋਕੇਸ਼ਨਸ, ਨਿਊ ਸਾਊਥ ਵੇਲਸ, ਵਿਕਟੋਰੀਆ, ਸਾਰੀਆਂ ਸਟੇਟਸ ਦੇ ਕਾਫੀ ਲਿਮਿਟਡ ਨੰਬਰਸ ਰਹਿ ਗਏ ਸੀਗੇ। ਹੁਣ ਰੀਸੈਂਟਲੀ ਇਹ ਅਪਡੇਟ ਆਇਆ ਕਿ ਵੈਸਟਰਨ ਆਸਟ੍ਰੇਲੀਆ ਨੂੰ ਨਵਾਂ ਸੀਟਸ ਨਵਾਂ ਨੰਬਰ ਮਿਲ ਗਿਆ। ਉਹਨਾਂ ਨੇ ਇਹ ਨਹੀਂ ਮੈਂਸ਼ਨ ਕਰਿਆ ਕਿ ਉਹਨਾਂ ਨੂੰ ਕਿੰਨੀਆਂ ਸੀਟਸ ਮਿਲੀਆਂ ਨੇ, ਬਟ they have received new quota. So ਜੋ applications already pipeline ਚ ਸੀਗੀਆਂ, ਕਿਉਂਕਿ ਮੇਰੇ ਵੀ ਕਈ applicants ਨੇ ਜਿਨ੍ਹਾਂ ਦੀ applications ਅਸੀਂ ਪਾਈਆਂ ਹੋਈਆਂ ਸੀਗੀਆਂ ਨੋਮੀਨੇਸ਼ਨ ਸੀ, ਪਰ ਕੋਟਾ ਫਿਨਿਸ਼ ਹੋਣ ਕਰਕੇ ਉਹਨਾਂ ਨੂੰ ਉਹ ਲੋਕ ਨੋਮੀਨੇਸ਼ਨ ਨਹੀਂ ਦੇ ਰਹੇ ਸੀਗੇ। ਇੱਕ ਤਾਂ ਉਹ applications ਕਵਰ ਹੋਣਗੀਆਂ, ਬਟ ਉਹਨਾਂ ਨੇ ਇਹ ਵੀ ਮੈਂਸ਼ਨ ਕਰਿਆ ਵੈਸਟਰਨ ਆਸਟ੍ਰੇਲੀਆ ਦੀ ਕਿ ਫਸਟ ਵੀਕ ਆਫ April ਦੇ ਵਿੱਚ ਇਹਨਾਂ ਦਾ ਨੈਕਸਟ ਇਨਵੀਟੇਸ਼ਨ ਰਾਊਂਡ ਜਿਹੜਾ ਐਕਸਪੈਕਟਡ ਹੈ। ਸੋ ਨਵੀਂ ਐਪਲੀਕੇਸ਼ਨਸ ਉਹ ਐਕਸੈਪਟ ਕਰ ਰਹੇ ਨੇ। ਤੁਸੀਂ ਆਪਣੀ EOI ਪਾ ਦਿਓ, ਜੇ ਤੁਸੀਂ ਕੁਆਲੀਫਾਈ ਕਰਦੇ ਹੋ 190 ਜਾਂ 491 ਲਈ, ਮੇਕ ਸ਼ੋਰ ਕ੍ਰਾਈਟੇਰੀਆ ਦੇਖ ਕੇ ਪਾਓ ਕਿਉਂਕਿ ਉਹਦੇ 'ਚ ਤੁਹਾਨੂੰ ਜੌਬ ਜ਼ਰੂਰੀ ਹੈ। ਨਾਰਥਰਨ ਟੈਰੀਟਰੀ ਨੂੰ ਵੀ ਐਕਸਟਰਾ ਕੋਟਾ ਮਿਲ ਗਿਆ। ਨਾਰਥਰਨ ਟੈਰੀਟਰੀ ਵੀ ਥੋੜਾ ਜਿਹਾ ਆਪਣੀ ਲੋਕੇਸ਼ਨ ਦੇ ਹਿਸਾਬ ਨਾਲ ਆਪਣੀ ਰਿਜ਼ਿਊਮ ਕਰ ਰਿਹਾ, ਬਟ ਅਗੇਨ ਉਹਨਾਂ ਦੀ ਵੀ ਪਾਈਪਲਾਈਨ ਦੇ ਵਿੱਚ ਕਾਫੀ ਐਪਲੀਕੇਸ਼ਨਸ ਐਗਜ਼ਿਸਟਿੰਗ ਨੇ। ਸੋ ਆਈ ਐਮ ਨਾਟ ਸ਼ੋਰ ਕਿ ਹੁਣ ਉਹ ਨਵੀਂ ਐਪਲੀਕੇਸ਼ਨਸ ਲੈਣਗੇ ਜਾਂ ਨਹੀਂ ਲੈਣਗੇ। ਸੋ ਇਟਸ ਸੇਫਰ ਟੂ ਐਕਚੁਅਲੀ ਬੀ ਟੂ ਵੇਟ ਨਾਰਥਰਨ ਟੈਰੀਟਰੀ ਬਾਰੇ। ਕੁਈਨਜ਼ਲੈਂਡ, ACT, ਇਹ ਦੋ ਸਟੇਟਸ ਨੇ ਜਿਹੜੀਆਂ ਆਲਰੇਡੀ ਆਲਮੋਸਟ ਐਗਜ਼ੌਸਟਡ ਨੇ ਕੋਟਾ ਵਾਈਜ਼, ਸੋ ਇਹਨਾਂ ਵੱਲੋਂ ਇਨਵੀਟੇਸ਼ਨ ਜਿਹੜੇ ਨੇ ਆਲਰੇਡੀ ਪਾਈਪਲਾਈਨ ਐਪਲੀਕੇਸ਼ਨਸ ਨਹੀਂ ਆਉਣਗੇ। ਨਿਊ ਸਾਊਥ ਵੇਲਸ ਦਾ ਇਨਵੀਟੇਸ਼ਨ ਰਾਊਂਡ ਹਾਲੇ ਵੀ ਖੁੱਲ੍ਹਾ ਹੈ, 31 ਮਾਰਚ ਤੱਕ ਉਹ ਵਿੰਡੋ ਖੁੱਲੀ ਹੈ। ਸੋ ਜਿਹੜੇ ਬੱਚੇ 491 ਦੀ ROI ਪਾਉਣਾ ਚਾਹੁੰਦੇ ਨੇ, ਦੇ ਸਟਿਲ ਹੈਵ ਐਨ ਓਪਰਚੁਨਿਟੀ, ਦੇ ਸਟਿਲ ਹੈਵ ਅ ਚਾਂਸ। ਬਟ ਇਹ ਧਿਆਨ ਰੱਖਿਓ ਵੀ ਤੁਸੀਂ ਸਟਰੀਮ 1, 2 ਜਾਂ 3 ਜਿਹਦੇ ਲਈ ਵੀ ਤੁਸੀਂ ਆਪਣੀ ਫਾਈਲ ਪਾਉਂਦੇ ਹੋ, ਤੁਸੀਂ ਕੁਆਲੀਫਾਈ ਹੋਣੇ ਚਾਹੀਦੇ ਹੋ, ਕਿਉਂਕਿ ਇਹਨਾਂ ਨੇ ਐਕਸਟਰਾ ਕ੍ਰਾਈਟੇਰੀਆ ਪਾਤਾ ਹੈ ਐਕਸਪੀਰੀਅੰਸ ਦਾ। ਬਟ ਇਹਨਾਂ ਦੇ ਇਨਵੀਟੇਸ਼ਨਸ ਆਣੇ ਸ਼ੁਰੂ ਹੋ ਜਾਣਗੇ April ਦੇ ਫਸਟ ਵੀਕ ਤੋਂ ਲੈ ਕੇ 10th ਦੇ ਅਰਾਊਂਡ 10th ਔਰ 11th ਤੱਕ ਇਹ ਲੋਕ ਇਨਵੀਟੇਸ਼ਨਸ ਦੇਣਗੇ। ਵਿਕਟੋਰੀਆ ਇਜ਼ ਔਨਗੋਇੰਗ। ਵਿਕਟੋਰੀਆ ਆਲਮੋਸਟ ਐਵਰੀ ਥਰਡ ਫਰਾਈਡੇ ਜਿਹੜਾ ਹੈ 190 ਐਂਡ ਦੈਨ ਨੈਕਸਟ ਫਰਾਈਡੇ ਮੋਸਟ ਲਾਈਕਲੀ 491 ਦੇ ਇਨਵੀਟੇਸ਼ਨਸ ਕਰਦਾ। ਐਂਡ ਵਿਕਟੋਰੀਆ ਦੀ ਵੀ ਵਿੰਡੋ ਜਿਹੜੀ ਹੈ ਉਹ 29th of April ਤੱਕ ਫਿਲਹਾਲ ਖੁੱਲੀ ਹੈ। ਬਟ ਵਿਕਟੋਰੀਆ ਨੇ ਬਹੁਤ ਸਾਰੇ ROIs ਦੇ ਰਿਫਿਊਜ਼ਲਸ ਆਲਰੇਡੀ ਭੇਜਦੇ ਨੇ ਬਿਫੋਰ ਪ੍ਰੀ ਇਨਵਾਈਟ, ਕਿਉਂਕਿ ਉਹਨਾਂ ਦੇ ਹਿਸਾਬ ਨਾਲ ਜੋ ਸਟੂਡੈਂਟ ਸੀਗੇ ਉਹਨਾਂ ਨੇ ਐਪਲੀਕੇਸ਼ਨ ਕਰੈਕਟ ਟਾਰਗੇਟ ਸੈਕਟਰ ਨਾਲ ਕਨੈਕਟ ਕਰਕੇ ਨਹੀਂ ਪਾਈਆਂ। ਸੋ ਉਹਨਾਂ ਦੇ ਕੇਸਿਸ 'ਚ ਉਹਨਾਂ ਦੀ ਵਿੰਡੋਜ਼ ਬੰਦ ਹੋ ਚੁੱਕੀਆਂ ਨੇ, ਉਹ ਦੁਬਾਰਾ ROI ਨੈਕਸਟ ਫਾਈਨੈਂਸ਼ੀਅਲ ਈਅਰ ਤੱਕ ਨਹੀਂ ਪਾ ਸਕਦੇ। ਤਸਮਾਨੀਆ ਦੇ ਕੋਲ ਬਹੁਤ ਘੱਟ ਐਪਲੀਕੇਸ਼ਨਸ ਮਤਲਬ ਨੰਬਰ ਰਹਿ ਗਿਆ, ਬਟ ਤਸਮਾਨੀਆ ਕਹਿੰਦਾ ਕਿ ਤੁਸੀਂ ਨਵੀਂ ਐਪਲੀਕੇਸ਼ਨ ਪਾ ਦਿਓ, ਪਰ ਅਸੀਂ ਓਲਡੈਸਟ ਟੂ ਨਿਊਐਸਟ ਪ੍ਰਾਇੋਰਿਟੀ ਦੇ ਵਿੱਚ ਕਰਾਂਗੇ। ਸੋ ਆਈ ਥਿੰਕ ਅਗੇਨ ਬੀ ਕੇਅਰਫੁਲ, ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਕੋਈ ਕ੍ਰਿਟੀਕਲ ਸੈਕਟਰ ਦੀ ਆਕੂਪੇਸ਼ਨ ਦੇ ਵਿੱਚ ਕੁਆਲੀਫਾਈ ਕਰਦੇ ਹੋ, ਜਿੱਦਾਂ ਕੋਈ ਫਾਰਮੇਸੀ ਦੇ ਵਿੱਚ ਹੋ ਜਾਂ ਤੁਸੀਂ ਨਰਸਿੰਗ ਦੇ ਵਿੱਚ ਹੋ ਜਾਂ ਹੋਰ ਹਸਪਿਟੈਲਿਟੀ, ਇਹ ਜਿਹੀ ਆਕੂਪੇਸ਼ਨਸ 'ਚ ਹੋ, ਫਿਰ ਤਾਂ ਤੁਸੀਂ ਗੋ ਹੈਡ ਵਿਦ ਟਸਮੇਨੀਆ। But again, ਜੇ ਨਹੀਂ ਹੋ ਤਾਂ be very careful in putting your application because we are nearly about the end of the quota for Tassie also. South Australia so far all right ਚੱਲ ਰਿਹਾ ਉਹਨਾਂ ਦਾ। ਬਟ ਸ਼ਮਾ ਜੀ ਇੱਕ ਫਾਈਨਲ ਰਾਊਂਡ ਇੱਕ ਮੋਸਟ ਲਾਈਕਲੀ ਇਮੀਗ੍ਰੇਸ਼ਨ ਦਾ 189 ਵੀਜ਼ਾ ਦਾ, ਜਿਹੜਾ ਮੈਂ ਸਿਰਫ ਲਾਸਟ ਇੱਕ ਚੀਜ਼ ਮੈਂਸ਼ਨ ਕਰਨਾ ਚਾਹਾਂਗੀ ਇਸ ਪਾਰਟਿਕੂਲਰ ਟੌਪਿਕ 'ਚ, ਉਹ ਐਕਸਪੈਕਟਡ ਹੈ ਕਿ ਉਹ April ਦੇ ਵਿੱਚ ਹੋਏਗਾ। ਰਾਈਟ। ਤੇ ਅਸੀਂ ਆਪਣੇ ਵਿਊਅਰਸ ਦੇ ਸਵਾਲ ਜਿਹੜੇ ਨੇ ਉਹ ਲੈਣ ਤੋਂ ਪਹਿਲਾਂ ਜਾਣਨਾ ਚਾਹਾਂਗੇ ਕਿ ਜਿਹੜਾ EMPLOYER ਸਪੌਂਸਰਡ ਵੀਜ਼ਾ ਹੈ ਉਹਦੇ ਬਾਰੇ ਜੇ ਕੋਈ ਅਪਡੇਟ ਹੋਵੇ ਤੇ ਉਹ ਜ਼ਰੂਰ ਸਾਡੇ ਨਾਲ ਸਾਂਝੀ ਕਰੋ। ਬਿਲਕੁਲ ਸ਼ਮਾ ਜੀ, EMPLOYER ਸਪੌਂਸਰਡ ਵੀਜ਼ਾ ਦੇ ਵਿੱਚ ਗਵਰਨਮੈਂਟ ਨੇ ਬਹੁਤ ਕਮਾਲ ਦਾ ਅਪਡੇਟ ਦਿੱਤਾ ਹੈ ਰੀਸੈਂਟਲੀ। ਪਹਿਲਾਂ ਇਹ ਹੁੰਦਾ ਸੀਗਾ ਕਿ
ਇੱਕ ਪਹਿਲਾਂ ਸ਼ਾਇਦ ਤੁਸੀਂ ਕਦੇ ਸੁਣਿਆ ਹੋਣਾ 457 ਇੱਕ ਵੀਜ਼ਾ ਹੁੰਦਾ ਸੀਗਾ ਜਿਹਨੂੰ ਰਿਪਲੇਸ ਕਰਕੇ ਇਹਨਾਂ ਨੇ 482 ਵੀਜ਼ਾ ਬਣਾਤਾ ਸੀਗਾ ਜੀ। ਹੁਣ ਇਮੀਗ੍ਰੇਸ਼ਨ ਦੀਆਂ ਲਿਸਟਸ ਨੇ 3 ਲਿਸਟਸ ਨੇ ਇੱਕ MLTSSL ਮੇਜਰ ਲਿਸਟ ਇੱਕ ਸਟੇਟ ਸਕਿਲਡ ਸ਼ਾਰਟ ਟਰਮ ਆਕੂਪੇਸ਼ਨ ਲਿਸਟ STSOL ਲਿਸਟ ਔਰ ਇੱਕ ਰੀਜਨਲ ਆਕੂਪੇਸ਼ਨ ਲਿਸਟ ਜਦੋਂ EMPLOYER ਸਪਾਂਸਰ ਵੀਜ਼ਾ ਪੈਂਦਾ ਸੀਗਾ ਤਾਂ ਜਿਹੜੇ ਬੜੀ ਲਿਸਟ ਵਾਲੇ ਸੀਗੇ MLTSSL ਲਿਸਟ ਵਾਲੇ ਐਪਲੀਕੈਂਟ ਸੀਗੇ ਉਹ ਤਾਂ ਫਰਦਰ PR ਪਾ ਸਕਦੇ ਸੀਗੇ ਪਰ ਜਿਹੜੇ ਛੋਟੀ ਲਿਸਟ ਵਾਲੇ ਬੰਦੇ ਸੀਗੇ ਜਿੱਦਾਂ ਕੁੱਕ ਹੋ ਗਏ ਬੇਕਰਸ ਹੋ ਗਏ ਜਾਂ ਹੇਅਰ ਡਰੈਸਰਸ ਹੋ ਗਏ ਇਹ ਜੀ ਟਾਈਪ ਦੀ ਜਿਹੜੀ ਆਕੂਪੇਸ਼ਨਸ ਜਿਹੜੀ ਛੋਟੀ ਆਕੂਪੇਸ਼ਨ ਲਿਸਟ 'ਚ ਫਾਲ ਕਰਦੀਆਂ ਸੀ ਉਹਨਾਂ ਕੋਲ PR ਪਾਉਣ ਦਾ EMPLOYER ਸਪਾਂਸਰ ਵੱਲੋਂ ਕੋਈ ਜ਼ਰੀਆ ਨਹੀਂ ਹੁੰਦਾ ਸੀਗਾ ਬਟ ਹੁਣੀ ਰੀਸੈਂਟਲੀ ਇਮੀਗ੍ਰੇਸ਼ਨ ਨੇ ਅਨਾਉਂਸ ਕੀਤਾ ਹੈ ਕਿ ਇਮੀਗ੍ਰੇਸ਼ਨ ਜਿਹੜੀ ਛੋਟੀ ਆਕੂਪੇਸ਼ਨ ਲਿਸਟ ਵਾਲੇ ਬੱਚੇ ਨੇ ਉਹਨਾਂ ਨੂੰ ਜੁਲਾਈ ਤੋਂ PR ਦੇ ਰਸਤੇ ਤੱਕ ਲਿਜਾਣ ਦਾ ਆਪਸ਼ਨ ਓਪਨ ਕਰ ਦੇਗੀ 186 ਵੀਜ਼ਾ ਹੁੰਦਾ ਹੈ ਬਟ ਇਹਦੀ ਕ੍ਰਾਈਟੇਰੀਆ ਇਹ ਹੋਏਗਾ ਕਿ 482 ਵੀਜ਼ਾ ਤੇ ਪਹਿਲਾਂ EMPLOYER ਦੇ ਕੋਲ ਤੁਹਾਨੂੰ 2 ਸਾਲ ਕੰਮ ਕਰਨਾ ਪੈਣਾ ਹੈ ਫਿਰ ਉਸੇ EMPLOYER ਥਰੂ ਤੁਸੀਂ ਅੱਗੇ PR ਪਾ ਸਕਦੇ ਹੋ ਤਾਂ ਇਟਸ ਅ ਗੁੱਡ ਨਿਊਜ਼ ਬਹੁਤ ਸਾਰੇ ਕੁਕਸ ਨੇ ਬਹੁਤ ਸਾਰੇ ਹੇਅਰ ਡਰੈਸਰਸ ਨੇ ਜਿਨ੍ਹਾਂ ਦੇ ਲਈ ਟੋਟਲੀ ਆਪਸ਼ਨਸ ਕਲੋਜ਼ ਸੀਗੀਆਂ ਉਹ ਸਿਰਫ ਆਪਣਾ ਟਾਈਮ ਵਧਾ ਰਹੇ ਸੀਗੇ ਜਾਂ ਪੇਸਟਰੀ ਸ਼ੈਫ ਸੀਗੇ ਉਹਨਾਂ ਸਾਰਿਆਂ ਲਈ ਅੱਗੇ PR ਦੇ ਆਪਸ਼ਨਸ ਖੁੱਲ ਰਹੇ ਨੇ ਸਪੈਸ਼ਲੀ ਜਿਹੜੇ ਆਪਣੇ ਫੀਲਡ 'ਚ ਆਲਰੇਡੀ ਕੰਮ ਕਰ ਰਹੇ ਨੇ ਜਾਂ 482 ਵੀਜ਼ਾ ਲੈ ਕੇ ਉਹਦੇ 'ਚ ਕੰਮ ਕਰ ਰਹੇ ਨੇ ਜੀ ਤੇ ਜੇ ਅਸੀਂ ਸਕਿੱਲ ਅਸੈਸਮੈਂਟ ਟ੍ਰੇਡ ਦੇ ਵਿੱਚ ਗੱਲ ਕਰੀਏ ਤੇ ਜੌਬ ਰੈਡੀ ਪ੍ਰੋਗਰਾਮ ਇਹਦੇ ਬਾਰੇ ਜੇ ਤੁਸੀਂ ਥੋੜਾ ਜਿਹਾ ਬਰੀਫਲੀ ਦੱਸ ਦਿਓ ਸਾਡੇ ਸਰੋਤਿਆਂ ਨੂੰ ਤੇ ਕਿ ਇਹਦੇ ਨਾਲ ਕੋਸਟ ਕੀ ਹੈ ਔਰ ਕੀ ਸਾਰਾ ਪ੍ਰੋਸੈਸ ਜਿਹੜਾ ਉਹ ਜੇ ਦੱਸ ਦਿਓ ਚਮਾ ਜੀ ਜੌਬ ਰੈਡੀ ਪ੍ਰੋਗਰਾਮ ਜਿੱਦਾਂ ਆਪਾਂ ਹੁਣੀ PR ਦੀ ਗੱਲ ਕਰ ਰਹੇ ਸੀਗੇ ਚਾਹੇ ਉਹ EMPLOYER ਸਪਾਂਸਰ ਵੀਜ਼ਾ ਹੋਏ ਚਾਹੇ ਉਹ ਪੁਆਇੰਟਸ ਬੇਸਡ ਵੀਜ਼ਾ ਹੋਏ ਸਕਿਲਡ ਮਾਈਗ੍ਰੇਸ਼ਨ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਸਟੇਟ ਨੋਮੀਨੇਸ਼ਨ ਕੁਝ ਵੀ ਹੋਏ ਸਕਿਲਸ ਅਸੈਸਮੈਂਟ ਬਹੁਤ ਜ਼ਰੂਰੀ ਇੱਕ ਬੇਸਿਕ ਪਲੇਟਫਾਰਮ ਹੈ ਜਿਹਦੇ ਉੱਤੇ ਤੁਹਾਡੀ PR ਦੀ ਪ੍ਰੋਫਾਈਲ ਖੜੀ ਹੁੰਦੀ ਹੈ ਹੁਣ ਕੋਈ ਵੀ ਟ੍ਰੇਡ ਆਕੂਪੇਸ਼ਨ ਆਪਾਂ ਪਿਕ ਕਰ ਲਈਏ ਜਾਂ ਕੁਝ ਹੋਰ ਛੋਟੇ ਸਕਿੱਲ ਵਾਲੀ ਆਕੂਪੇਸ਼ਨਸ ਦੀ ਜੇ ਆਪਾਂ ਗੱਲ ਕਰ ਲਈਏ ਉਹਨਾਂ ਦੀ TRA ਕਰਕੇ ਇੱਕ ਅਥਾਰਟੀ ਹੁੰਦੀ ਹੈ ਟ੍ਰੇਡ ਰੈਕਗਨੀਸ਼ਨ ਟ੍ਰੇਡਸ ਰੈਕਗਨੀਸ਼ਨ ਆਸਟ੍ਰੇਲੀਆ ਉਹ ਸਕਿੱਲਸ ਅਸੈਸਮੈਂਟ ਕਰਦੇ ਨੇ ਐਂਡ ਸਭ ਤੋਂ ਕਾਮਨਲੀ ਜਿਹੜਾ ਇਹਨਾਂ ਦਾ ਯੂਜ਼ ਪ੍ਰੋਸੈਸ ਹੈ ਉਹ ਜੌਬ ਰੈਡੀ ਪ੍ਰੋਗਰਾਮ ਹੁੰਦਾ ਹੈ ਜੌਬ ਰੈਡੀ ਪ੍ਰੋਗਰਾਮ ਸਾਰੇ ਟ੍ਰੇਡ ਵਾਲੇ ਬੱਚੇ ਇਹਦੇ ਥਰੂ ਆਪਣੀ ਸਕਿੱਲਸ ਅਸੈਸਮੈਂਟ ਲੈਂਦੇ ਨੇ ਜਿਹੜੀ ਕਿ ਤੁਹਾਨੂੰ 4 ਸਟੇਜਸ 'ਚ ਕਵਰ ਕਰਨੀ ਪੈਂਦੀ ਹੈ ਹਰ ਸਟੇਜ ਦੇ ਅਲੱਗ-ਅਲੱਗ ਫੀਸ ਔਰ ਅਲੱਗ-ਅਲੱਗ ਕ੍ਰਾਈਟੇਰੀਆਜ਼ ਨੇ ਬਟ ਇਹ ਤੁਹਾਨੂੰ ਟੋਟਲ ਟਾਈਮ ਪੀਰੀਅਡ ਜਿਹੜਾ ਹੈ ਉਹ 12 ਮਹੀਨੇ ਤੋਂ ਲੈ ਕੇ 18 ਮਹੀਨੇ ਦੇ ਵਿੱਚ ਤੁਹਾਡਾ ਇਹ ਕਵਰ ਹੋਣਾ ਚਾਹੀਦਾ ਹੁਣ ਜੇ ਅਸੀਂ ਫੀਸ ਦੀ ਗੱਲ ਕਰ ਲਈਏ ਸਟੇਜ 1 ਦੀ ਫੀਸ $200 ਸਟੇਜ 2 ਦੀ ਫੀਸ $450 ਸਟੇਜ 3 ਦੀ ਫੀ 2540 ਔਰ ਸਟੇਜ 4 ਜਿਹੜੀ ਕਿ ਫਾਈਨਲ ਸਟੇਜ ਹੈ ਉਹਦੀ $65 $65 ਇਹਦੀ ਫੀ ਹੁੰਦੀ ਹੈ ਜੀ ਤੇ ਤਨਵੀਰ ਜੀ ਸਰੋਜ ਜੀ ਪੁੱਛ ਰਹੇ ਨੇ ਕਿ if a person holds 190 visa and moved interstate permanently before 2 years of commitment, would it affect his citizenship pathway? In website it says one should be of good character and be honest with Australian community. Please advise. Saroj ji, what happens is that 190 ਵੀਜ਼ਾ ਜਦੋਂ ਤੁਸੀਂ ਇਨੀਸ਼ੀਅਲੀ ਨੋਮੀਨੇਸ਼ਨ ਦੇ ਵੱਲ ਜਾਂਦੇ ਹੋ ਤਾਂ ਜਿਹੜੀ ਸਟੇਟ ਹੈ ਉਹ ਤੁਹਾਡੇ ਤੋਂ ਇੱਕ ਨੋਮੀਨੇਸ਼ਨ ਆਬਲੀਗੇਸ਼ਨ ਫਾਰਮ ਸਾਈਨ ਕਰਵਾਉਂਦੀ ਹੈ ਕਿ ਤੁਸੀਂ ਪ੍ਰੋਮਿਸ ਕਰੋ ਵੀ ਤੁਸੀਂ 2 ਸਾਲ ਸਾਡੇ ਕੋਲ ਰਹੋਗੇ ਐਂਡ ਦੈਟਸ ਅ ਫੇਅਰ ਥਿੰਗ ਟੂ ਆਸਕ ਫॉर ਕਿਉਂਕਿ ਸਟੇਟ ਤੁਹਾਨੂੰ ਨੋਮੀਨੇਸ਼ਨ ਦੇ ਰਹੀ ਹੈ ਪਰ ਜਦੋਂ ਤੁਹਾਡਾ ਵੀਜ਼ਾ ਗ੍ਰਾਂਟ ਹੁੰਦਾ ਤੁਹਾਡੇ ਵੀਜ਼ਾ ਤੇ ਕੋਈ ਕੰਡੀਸ਼ਨ ਨਹੀਂ ਹੁੰਦੀ ਹੁਣ ਜਿਹੜੀ ਤੁਸੀਂ ਕੈਰੈਕਟਰ ਗੱਲ ਕਰ ਰਹੇ ਹੋ this basically does not exactly fall in the character side and that does not hamper your pathway towards citizenship ਜੇ ਤੁਸੀਂ state move ਕਰ ਜਾਂਦੇ ਹੋ but I think it is always a good idea to show the state ਜਿਹੜੀ ਜੋ ਤੁਹਾਨੂੰ ਨੋਮੀਨੇਸ਼ਨ ਮਿਲੀ ਹੈ ਜੇ later on ਉਥੋਂ ਰਿਲੀਜ਼ ਲੈ ਕੇ ਜਾਓ ਜਾਂ ਫਿਰ ਜੇ ਸਵਾਲ ਉੱਠਦਾ ਇਸ ਗੱਲ ਦਾ ਤਾਂ ਤੁਸੀਂ ਉਹਨਾਂ ਨੂੰ ਸ਼ੋ ਕਰੋ ਕਿ ਲੁੱਕ ਮੈਂ ਇੱਥੇ EMPLOYMENT ਆਪਣੇ ਫੀਲਡ 'ਚ ਲੱਭਦੀ ਰਹੀ ਹਾਂ but I haven't been able to find a job but ਮੈਨੂੰ let's say for example ਸਾਊਥ ਆਸਟ੍ਰੇਲੀਆ 'ਚ ਜੌਬ ਮਿਲ ਗਈ ਹੈ ਮੈਂ ਵਿਕਟੋਰੀਆ 'ਚ ਨੋਮੀਨੇਸ਼ਨ ਲਿੱਤੀ ਸੀਗੀ ਮੈਂ ਆਪਣੀ ਫੀਲਡ ਦੇ ਨਾਲ ਕਮਿਟਡ ਹਾਂ and I have all the intentions to come back to Victoria ਜਦੋਂ ਮੈਨੂੰ ਇੱਥੇ ਜੌਬ ਮਿਲ ਜਾਏ so I think that it's a reasonable thing to do so I don't think that that's ever going to be an issue ਜੇ ਤੁਸੀਂ ਇੱਕ ਸਟਰਕਚਰ ਤਰੀਕੇ ਨਾਲ ਇਹਨੂੰ ਪ੍ਰੋਸੀਡ ਕਰਦੇ ਹੋ ਜੀ ਐਂਡ ਸ਼ੋਇਬ ਰਹਿਮਾਨ ਜੀ ਦਾ ਸਵਾਲ ਹੈਗਾ ਕਿ do you know have any additional seats Western Australia got? No, they haven't given any numbers. But I would say ਕਿ ਦੇਖੋ looking at ਇਹਨਾਂ ਦਾ ਪਹਿਲਾ ਜਿਹੜਾ ਨੰਬਰ ਸੀਗਾ ਉਹ 1100 ਸੀਟਸ ਟੋਟਲ ਇਹਨਾਂ ਨੂੰ ਜਿੱਦਾਂ ਮਿਲੀਆਂ ਸੀਗੀਆਂ so it's not going to be a similar number but let's say hypothetical ਜੇ ਨੰਬਰ ਤੁਸੀਂ ਮੇਥੋਂ ਮੰਗਦੇ ਹੋ ਤਾਂ I probably would say around about maybe 200 250
But that's just a guess as much as you would guess. I would simply think that ਇਹਨਾਂ ਦਾ ਹਾਲੇ ਵੀ ਇਹਨਾਂ ਕੋਲ ਬਹੁਤ ਸਾਰੀ ਐਪਲੀਕੇਸ਼ਨਸ ਨੇ ਜਿਹੜੀਆਂ ਪਾਈਪਲਾਈਨ 'ਚ ਨੇ ਤਾਂ ਪਹਿਲਾਂ ਹੀ ਉਹਨਾਂ ਨੂੰ ਕਵਰ ਕਰਨਾ ਚਾਹੁੰਦੇ ਨੇ। So at least let's say 50 to 60 applications ਤਾਂ ਉਹਦੇ 'ਚ ਹੀ ਹੋਣੀ ਹੈ, and then the remaining depending on ਕਿੰਨੀ critical ਤੁਹਾਡੀ occupation ਹੈ। ਜੀ ਐਂਡ ਸਰੋਜੀ ਦਾ ਦੂਸਰਾ ਸਵਾਲ ਹੈਗਾ, ਉਹ ਪੁੱਛ ਰਹੇ ਨੇ ਕਿ when's the changes for the partner visa taking place? It was said to be implemented on November 21, but did not happen. When is it expected to reform the new rules? Will they give beforehand dates before they make any changes? Definitely, Saroji, there was one change that was already implemented. ਜਿਹੜਾ ਪਹਿਲਾ ਚੇਂਜ ਸੀਗਾ ਉਹ ਇਹ ਸੀਗਾ ਕਿ ਜਿਹੜੇ ਤੁਹਾਡੇ ਸਪਾਂਸਰ ਨੇ ਉਹਨਾਂ ਨੂੰ ਇੱਕ ਸਪਾਂਸਰਸ਼ਿਪ ਦੀ ਐਪਲੀਕੇਸ਼ਨ ਵੀ ਪਾਣੀ ਪੈਂਦੀ ਹੈ। ਉਹਦੇ ਚ ਇਦਾਂ ਹੁੰਦਾ ਕਿ ਪਹਿਲਾਂ ਸਿੱਧਾ ਤੁਸੀਂ ਪਾਰਟਨਰ ਵੀਜ਼ਾ ਪਾਉਂਦੇ ਸੀਗੇ, but later on they introduced a sponsorship application. So first you have to lodge your 820 ਜਾਂ 309 ਜਿਹੜਾ ਵੀ ਤੁਸੀਂ ਪਾਉਂਦੇ ਹੋ, and ਉਹ ਤੋਂ ਬਾਅਦ subsequently ਨਾਲ ਦੇ ਨਾਲ ਹੀ ਤੁਹਾਨੂੰ sponsorship ਦੀ approval ਦੀ application ਪਾਣੀ ਪੈਂਦੀ ਹੈ। So one change has already been implemented. All the other changes, the English, the GAL, yeah, PCC and all is already expected to be provided by the applicant and the sponsor. But English is not yet to. It's. I don't think that is going to be implemented anytime soon. So I think एक major चीज़ है जिहड़ी इहदे बारे debate चल रही है, but there is no set date for it. If you're talking about the English, don't worry. वो हाले नहीं है नी छेती आंदी। And Harjot just ji puch rahe hain कि I launched my 491 visa in South Australia occupation chef 12 months ago. When I can expect my grant? ਹਰਜੋਤ 491 ਦੀ ਵੇਟਿੰਗ ਕਾਫੀ ਚੱਲ ਰਹੀ ਹੈ ਫਿਲਹਾਲ। ਅਰਾਊਂਡ ਅਬਾਊਟ 16 ਮੰਥਸ ਟੂ 20 ਮੰਥਸ ਤਾਂ ਪਹਿਲਾਂ ਹੀ ਚੱਲ ਰਹੀ ਸੀ। 16 ਮੰਥਸ ਦੇ ਅਰਾਊਂਡ ਜੇ ਤੁਹਾਡਾ 16 ਮੰਥਸ ਟੱਚ ਕਰ ਜਾਂਦਾ ਔਰ ਉਹ ਤੋਂ ਬਾਅਦ ਵੀ ਤੁਹਾਡਾ ਵੀਜ਼ਾ ਨਹੀਂ ਹੁੰਦਾ, ਤੁਸੀਂ ਗਲੋਬਲ ਫੀਡਬੈਕ 'ਚ ਤੁਸੀਂ ਆਪਣਾ ਇੱਕ ਕੰਪਲੇਂਟ ਰੈਜ਼ੋਲੂਸ਼ਨ ਦੇ ਅੰਡਰ ਇਸ ਚੀਜ਼ ਨੂੰ ਪਾ ਸਕਦੇ ਹੋ। But it is taking in many cases more than 24 months also. I'm expecting ਕਿ ਜੁਲਾਈ ਤੋਂ ਬਾਅਦ ਇਹ ਪਿਕ ਅਪ ਕਰਨਗੇ, ਨਵਾਂ ਫਾਈਨੈਂਸ਼ੀਅਲ ਈਅਰ ਆਏਗਾ, ਕਿਉਂਕਿ ਆਲਰੇਡੀ ਇਹਨਾਂ ਦੀ ਬਹੁਤ ਬੇਇੱਜ਼ਤੀ ਹੋ ਚੁੱਕੀ ਹੈ ਟੂ ਬੀ ਵੈਰੀ ਫਰੈਂਕ। ਜੇ ਮੈਂ ਸਿੰਪਲ ਵਰਡਸ 'ਚ ਗੱਲ ਕਰਨੀ ਹੈ ਤਾਂ ਆਲ ਓਵਰ ਦ ਵਰਲਡ ਸਟੂਡੈਂਟਸ ਇੱਥੇ ਆਸਟ੍ਰੇਲੀਆ ਆਉਣਾ ਨਹੀਂ ਚਾਹੁੰਦੇ ਬਿਕੋਜ਼ ਆਫ ਦ ਸੇਮ। ਤੁਸੀਂ ਆਲਰੇਡੀ ਪਹਿਲਾਂ ਪੀਆਰ ਦੇ ਇਨਵੀਟੇਸ਼ਨ ਲਈ ਸਫਰ ਕਰਦੇ ਹੋ ਔਰ ਉਸ ਤੋਂ ਬਾਅਦ ਪੀਆਰ ਆਉਣ ਲਈ ਸਫਰ ਕਰਦੇ ਹੋ। ਸੋ ਆਈ ਥਿੰਕ ਦਿਲ ਪਿਕ ਅਪ ਇਨ ਜੁਲਾਈ। Okay. And Riya Mehta Naik ji puch rahe hain कि I got nomination refusal for Victoria for biomedical engineer, saying current employment not matching nominated occupation. Even though I work in my field, is there anything still I can do? Well, Riya, to be honest, I don't know how have you presented your file, because if they refuse ਉਹਨੇ ਜੇ ਤੁਹਾਡੀ file refuse ਕਰੀ ਹੈ, ਇਹ ਕਹਿ ਕੇ ਕਿ ਤੁਹਾਡੀ nominated occupation ਨਹੀਂ ਹੈ, that means either it is genuinely not the nominated occupation or you have not been able to explain the duties, ਤੁਸੀਂ match ਨਹੀਂ ਕਰ ਪਾਏ ਉਹਨਾਂ ਨੂੰ। ਗਵਰਨਮੈਂਟ ਨੇ ਇੱਕ ਗਾਈਡਲਾਈਨ ਬਣਾਈ ਹੋਈ ਹੈ ਜਿਹਦੇ ਥਰੂ ਤੁਹਾਡੀਆਂ ਜੌਬ ਡਿਊਟੀਜ਼ ਜਿਹੜੀਆਂ ਨੇ ਅਰਾਊਂਡ ਅਬਾਊਟ 80% ਮੈਚ ਹੋਣੀਆਂ ਚਾਹੀਦੀਆਂ ਨੇ ਪਰ ਐਪਲੀਕੇਸ਼ਨ ਦੀ। ABS ਕਰਕੇ ਆਸਟ੍ਰੇਲੀਅਨ ਬਿਊਰੋ ਆਫ ਸਟੈਟਿਸਟਿਕਸ ਦੀ ਵੈਬਸਾਈਟ ਦੇ ਉੱਤੇ ਹਰ ਆਕੂਪੇਸ਼ਨ ਦੇ ਬਾਰੇ ਉਹਨਾਂ ਨੇ ਡੀਟੇਲ ਚ ਡਿਫਾਈਨ ਕਰਿਆ ਹੋਇਆ। ਬਟ ਸਿੰਸ ਯੂ ਗੋਟ ਅ ਨੋਮੀਨੇਸ਼ਨ ਰਿਫਿਊਜ਼ਲ ਯੂ ਰੀਲੀ ਕੈਨ ਨਾਟ ਡੂ ਐਨੀਥਿੰਗ ਅਬਾਊਟ ਇਟ। ਇਨ ਮੋਸਟ ਸਿਨੈਰੀਓਜ਼ ਵਿਕਟੋਰੀਆ ਜਿਹੜਾ 6 ਮੰਥਸ ਦਾ ਬੈਨ ਲਾਉਂਦਾ। If that is the case, then you probably will have to wait until September to launch the next nomination. ਪਰ ਤੁਸੀਂ 189 ਵਗੈਰਾ ਬਾਕੀ ਹੋਰ ਚੀਜ਼ਾਂ ਲਈ ਆਪਸ਼ਨ ਦੇਖ ਕੇ ਰੱਖ ਸਕਦੇ ਹੋ। ਜੀ ਐਂਡ ਨਵਜੋਤ ਕੌਰ ਜੀ ਪੁੱਛ ਰਹੇ ਨੇ ਕਿ ਮੈਮ 489 ਦਾ ਪੁੱਛ ਲਓ ਪਲੀਜ਼ ਕਦ ਗ੍ਰਾਂਟ ਕਰਨਗੇ, ਵੀਜ਼ਾ ਪੈਂਡਿੰਗ ਸਿੰਸ 2019। Navjot ji, we have literally signed lots of petitions regarding this. बहुत request कर रहे हैं ਅਸੀਂ government ਨੂੰ ਕਿ already ਜਿਹੜੇ students ਜਾਂ ਬੱਚੇ ਜਿਹੜੇ 489 ਦੀ ਉਹ ਵੇਟ ਕਰ ਰਹੇ ਨੇ, they should be given their visa ਤਾਂ ਕਿ ਉਹ ਆ ਕੇ workforce ਆਪਣੀ ਸਾਂਭ ਸਕਣ, ਇੱਥੇ ਕੰਮ ਕਰ ਸਕਣ। But so far it's very straightforward। ਹਾਲੇ ਜਿੰਨੀ ਆਪਣੀ ਪਾਈਪਲਾਈਨ ਚ ਐਪਲੀਕੇਸ਼ਨਸ ਨੇ ਉਹਨਾਂ ਲਈ ਬਹੁਤ ਛੋਟੀ ਟੀਮ ਹੈ। ਸੋ I'd say ਹਾਲੇ 18 ਦੀ ਐਪਲੀਕੇਸ਼ਨਸ ਵੀ ਨਹੀਂ ਖਤਮ ਹੋਈਆਂ ਤਾਂ 19 ਤੱਕ ਤਾਂ ਪਹੁੰਚਣਗੇ ਉਹ। ਹਾਂਜੀ ਤੇ ਨਵਜੋਤ ਕੌਰ ਜੀ ਤਨਵੀ ਜੀ ਨੇ ਤੁਹਾਡੇ ਦੂਸਰੇ ਸਵਾਲ ਦਾ ਵੀ ਜਵਾਬ ਦੇ ਦਿੱਤਾ ਆਲਰੇਡੀ। ਤੇ ਬਿਮਲ ਪਟੇਲ ਜੀ ਪੁੱਛ ਰਹੇ ਨੇ ਕਿ 489 visa was skilled migrants who are waiting for a decision since 31 months are still waiting. That's absolutely true. And Bimal, same question अभी नवजोत का भी यही था। बहुत सारे लोग हैं जो around about 24 plus months से wait कर रहे हैं, and I believe you one of them. What you could do is आप लोग अपनी decision ready file रखें, अपना medical जो है वो करवा के रखें, पुलिस clearance expire हो गई है तो वो दोबारा डाल के रखें। I think that's the most you can do. But processing time is I think close to about 36 months in many cases. So you probably will have to wait a little bit longer.
ਐਂਡ ਮਨਦੀਪ ਮਾਨ ਢਿੱਲੋਂ ਜੀ ਕਹਿ ਰਹੇ ਨੇ ਕਿ ਨਿਊ ਸਾਊਥ ਵੇਲਸ 491 ਵੀਜ਼ਾ ਐਪਲੀਕੇਸ਼ਨ ਲਾਂਚ 10 months ago. When can I expect grant? New South Wales for a visa application 10 months ago. Mandeep ji, it depends on your occupation. If you are a social worker, if you are a pharmacist, if you are a nurse, something more on those lines, फिर you should be getting your outcome very soon. But ਜੇ ਤੁਹਾਡੀ occupation critical apparent sectors 'ਚ ਨਹੀਂ ਆਉਂਦੀ, then you have to wait. People are waiting for close to about 24 months now. ਹਾਂਜੀ ਐਂਡ ਹਰਦੀਪ ਸਿੰਘ ਸੋਢੀ ਜੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਫੀਡਬੈਕ ਵਾਸਤੇ ਐਂਡ ਵਿਮਲ ਪਟੇਲ ਹਾਂਜੀ ਇਹਨਾਂ ਦਾ ਸਵਾਲ ਅਸੀਂ ਪਹਿਲੇ ਲੈ ਚੁੱਕੇ ਸੀਗੇ ਤੇ ਅੱਗੇ ਹੈਪੀ ਕੁਮਨ ਜੀ ਪੁੱਛ ਰਹੇ ਨੇ ਕਿ ਮੈਮ ਆਈ ਅਪਲਾਈਡ ਮਾਈ ENS in December 2020. Then I got my nomination in July 21. I'm still waiting for my PR visa. How long it will take? ਹੈਪੀ ਜੀ ਮੈਨੂੰ ਆਪਣੀ ਆਕੂਪੇਸ਼ਨ ਬਾਰੇ ਦੱਸੋ ਬਟ ਆਈ ਥਿੰਕ ਜੇ ਤੁਹਾਡਾ ਜੁਲਾਈ ਦੇ ਵਿੱਚ ਨੋਮੀਨੇਸ਼ਨ ਅਪਰੂਵ ਹੋ ਗਿਆ ਹੈ ਤਾਂ ਤੁਹਾਡੀ ਮੇਨਲੀ ਪੁਲਿਸ ਕਲੀਅਰੈਂਸ ਮੈਡੀਕਲ ਇਹ ਸਾਰੀਆਂ ਚੀਜ਼ਾਂ ਤੇ ਹੀ ਵੇਟ ਹੋ ਰਹੀ ਹੈ ਡਿਸੀਜਨ ਰੈਡੀ ਫਾਈਲ ਰੱਖੋ ਸ਼ੁਡਨਟ ਬੀ ਟੂ ਲੌਂਗ ਬਹੁਤ ਛੇਤੀ ਆਣਾ ਚਾਹੀਦਾ ਤੁਹਾਡਾ ਹੁਕਮ ਜੀ ਐਂਡ ਰਾਮਜੀਤ ਖੰਗੂਰਾ ਜੀ ਨੇ ਜੁਆਇਨ ਕੀਤਾ ਹੋਇਆ ਥੈਂਕ ਯੂ ਵੈਰੀ ਮਚ ਫॉर ਜੁਆਇਨਿੰਗ ਐਂਡ ਜਸਪ੍ਰੀਤ ਸਿੰਘ ਜੀ ਪੁੱਛ ਰਹੇ ਨੇ ਕਿ ਆਮ ਡੂਇੰਗ ਮਾਈ ਜੌਬ ਰੈਡੀ ਪ੍ਰੋਗਰਾਮ ਇਨ ਨਿਊ ਸਾਊਥ ਵੇਲਸ ਰੀਜਨਲ ਏਰੀਆ ਇਨ ਮਰੇ ਐਜ਼ ਅ ਸ਼ੈਫ what are the chances for 491 visa next financial year? ਵੈਰੀ ਗੁੱਡ ਜਸਪ੍ਰੀਤ ਠੀਕ ਹੈ ਉੱਥੇ ਹੀ ਰਹੋ ਆਈ ਹੋਪ ਤੁਹਾਡੀ ਰੈਜ਼ੀਡੈਂਸੀ ਵੀ ਮਰੇ ਦੇ ਵਿੱਚ ਹੀ ਹੈ if that is the case then you'll have absolutely you'll have a nomination approved in the next window very likely ਬਹੁਤ ਛੇਤੀ next window in the sense ਜਦੋਂ ਤੁਹਾਡਾ ਫਾਈਲ ਪੈਂਦੀ ਹੈ ਉਸ ਤੋਂ ਬਾਅਦ जी and Gurjan Chal ji पूछ रहे हैं कि what's the scope of ECT with 75 plus 5 points in regional New South Wales and Victoria? Would change of employment affect 408 application not lodged it yet with 485 expiring next month? Let me answer your question backwards first. ਸਭ ਤੋਂ ਪਹਿਲਾਂ ਤਾਂ 408 ਐਪਲੀਕੇਸ਼ਨ ਅਫੈਕਟ ਨਹੀਂ ਹੋਏਗੀ ਜੇ ਤੁਹਾਡਾ EMPLOYER ਚੇਂਜ ਹੁੰਦਾ ਹੈ ਐਬਸੋਲੂਟਲੀ ਨੋ ਪ੍ਰੋਬਲਮਸ ਬਟ ਮੇਕ ਸ਼ੋਰ ਕਿ ਤੁਸੀਂ ਇਮੀਗ੍ਰੇਸ਼ਨ ਨੂੰ ਇਨਫੋਰਮ ਕਰ ਦਿਓ ਔਰ ਆਪਣੀ ਇੰਡਸਟਰੀ ਦੇ ਵਿੱਚ ਹੀ ਕੰਮ ਕਰੋ ਦੂਜੀ ਚੀਜ਼ ਜਿਹੜੀ ਹੈ ਨਿਊ ਸਾਊਥ ਵੇਲਸ ਔਰ ਵਿਕਟੋਰੀਆ ਦੀ ਲੇਟਲੀ ਕੀ ਦੇਖਿਆ ਗਿਆ ਕਿ ਨਿਊ ਸਾਊਥ ਵੇਲਸ ਇਨਵੀਟੇਸ਼ਨ ਬਹੁਤ ਵਧੀਆ ਤਰੀਕੇ ਦੇ ਰਿਹਾ ECTs ਨੂੰ ਪਰ ਜਦੋਂ 190 ਦੀ ਅਸੈਸਮੈਂਟ ਦੀ ਗੱਲ ਆਉਂਦੀ ਹੈ ਦੇ ਆਰ ਵੈਰੀ ਪਰਟੀਕੂਲਰ ਕਿ ਤੁਹਾਡੀ ਜਿਹੜੀ ਜੌਬ ਹੈ ਉਹ ਨਿਊ ਸਾਊਥ ਵੇਲਸ 'ਚ ਹੋਣੀ ਚਾਹੀਦੀ ਹੈ ਜੇ ਤੁਹਾਡੀ ਜੌਬ ਵਿਕਟੋਰੀਆ 'ਚ ਦੇ ਆਰ ਰਿਫਿਊਜ਼ਿੰਗ ਯੂਰ ਨੋਮੀਨੇਸ਼ਨ ਵੈਰੀ ਸਟ੍ਰੇਟ ਫਾਰਵਰਡ 75 plus 5 80 is okay score I think ਮੇਰੇ ਹਿਸਾਬ ਨਾਲ ਤੁਹਾਨੂੰ within this financial year invitation ਆਣਾ ਚਾਹੀਦਾ ਹੈ but let's say about close to June is when I can think of that to happen. Okay. And Rati Sharma ji पूछ रहे हैं कि can we lodge ROI for South Australian related occupation facilities manager? I have positive skill assessment in financial institution branch manager. ਦੇਖੋ FIBM ਜਿਹੜੀ ਤੁਹਾਡੀ ਆਕੂਪੇਸ਼ਨ ਹੈ ਇਹ ਬਹੁਤ ਘੱਟ ਸੀਟਸ ਨੇ ਇਹਦੇ ਲਈ very limited seats and it totally depends on how long have you been residing in South Australia ਤੁਸੀਂ ਕਿੰਨੀ ਦੇਰ ਤੋਂ ਉੱਥੇ ਕੰਮ ਕਰ ਰਹੇ ਹੋ I think ਇਹ ਸਾਰੀ ਇਨਫੋਰਮੇਸ਼ਨ ਮੈਨੂੰ ਪ੍ਰੋਵਾਈਡ ਕਰੋ ਤੋਂ ਬਾਅਦ ਹੀ I would be able to say yes or no on that. And Karan Sharma ji पूछ रहे हैं कि मैम 491 ROI is unsuccessful for Victoria at 75 points for retail pharmacist. What should I do? Should I wait or look for 494 option or move to another state? Karan, I'm amazed to hear ਕਿ ਤੁਹਾਡੀ ਰੀਟੇਲ ਫਾਰਮਾਸਿਸਟ ਦੇ ਵਿੱਚ ਇਹਨਾਂ ਨੇ ਜਿਹੜੀ ਹੈ ਉਹ ਅਨਸਕਸੈਸਫੁਲ ਕਰਤੀ ਹੈ I don't know ਤੁਹਾਡੀ ਸੈਕਟਰ ਨਹੀਂ ਕਨੈਕਟ ਹੋ ਰਿਹਾ ਹੋਣਾ ਜਾਂ whatever the reasons were ਤੁਸੀਂ ਇੱਕ ਵਾਰੀ ਆਪਣੀ ਪ੍ਰੋਫਾਈਲ ਅਸੈਸ ਕਰਵਾਓ ਬਟ ਨਿਊ ਸਾਊਥ ਵੇਲਸ ਡੈਫੀਨਿਟਲੀ ਇਜ਼ ਐਨ ਆਪਸ਼ਨ ਜੇ ਤੁਹਾਨੂੰ ਉੱਥੇ ਜੌਬ ਮਿਲਦੀ ਹੈ ਯੂ ਹੈਵ ਅ ਵੈਰੀ ਸਟਰੋਂਗ ਚਾਂਸ ਆਫ ਗੈਟਿੰਗ ਯੂਰ 491 perk towards you can get your 491 from there Western Australia I'll have to check their list again ਪਰ ਤੁਸੀਂ ਉੱਥੇ ਵੀ ਟਰਾਈ ਕਰ ਲਓ ਜੇ ਤੁਹਾਡਾ ਉੱਥੇ ਵੀ ਬਣਦਾ ਤਾਂ ਆਰਓ ਆਪਣਾ EOI ਉੱਥੇ ਦਾ ਵੀ ਲਾ ਕੇ ਛੱਡੋ ਐਂਡ ਦਵਿੰਦਰ ਜੀ ਪੁੱਛ ਰਹੇ ਨੇ ਕਿ ਨਿਊ ਸਾਊਥ ਵੇਲਸ ਲਾਸਟ ਇਨਵੀਟੇਸ਼ਨ ਰਾਉਂਡ ਬਾਰੇ ਕੋਈ ਇਨਫੋਰਮੇਸ਼ਨ ਦਵਿੰਦਰ ਆਈ ਥਿੰਕ ਜੇ ਆਪਾਂ ਰਿਵਰੀਨਾ ਦੀ ਗੱਲ ਕਰਦੇ ਹਾਂ ਆਈ spoken to the case officer there what I'm getting the indications is ਕਿ ਜਿਹੜੇ stream 1 ਵਾਲੇ ਬੱਚੇ ਨੇ ਉਹਨਾਂ ਨੂੰ priority definitely ਦਿੱਤੀ ਜਾਏਗੀ and ਜੇ ਤੁਹਾਡੀ occupation stream 1 ਦੇ ਅੰਡਰ ਆ ਰਹੀ ਹੈ and then of course you're still residing over there the chances ਅੱਛੇ ਨੇ so again it totally depends on for many other people ਉਹਨਾਂ ਦੀ occupation or stream ਤੇ depend ਕਰਦਾ ਹੈ but the round is going to be a good round ਜੀ ਐਂਡ ਹੈਪੀ ਕੁਮਨ ਜੀ ਨੇ ਆਪਣੀ ਆਕੂਪੇਸ਼ਨ ਦੱਸੀ ਹੈ ਕਿ ਉਹ ਕੁੱਕ ਨੇ ਐਂਡ ਰਤੀ ਦਾ ਪਹਿਲਾ ਕੁਐਸਚਨ ਸੀਗਾ ENS ਦਾ ਹਾਂਜੀ okay I think
Happy ji, I'll have to double check your file. You sure ਤੁਸੀਂ ENS ਪਾਈ ਹੈ? But anyway, ਚਲੋ ਜੇ ਕੁਕ ਜਾਂ ਸ਼ੈਫ ਜਿੱਦਾਂ ਵੀ ਤੁਹਾਡੀ ਆਕੂਪੇਸ਼ਨ ਦਾ ਪਾਥਵੇ ਬਣਦਾ ਹੈ, ਤੁਸੀਂ ਮੈਨੂੰ ਇੱਕ ਵਾਰੀ ਆਪਣੀ ਪ੍ਰੋਫਾਈਲ ਪੂਰੀ ਦੁਬਾਰਾ ਅਸੈਸ ਕਰਵਾਓ। I need to really see ਕਿ ਤੁਹਾਡੀ ਨੋਮੀਨੇਸ਼ਨ ਦੇ ਵਿੱਚ ਫਾਈਲ ਦੇ ਵਿੱਚ ਕਾਗਜ਼ ਕੀ ਲੱਗੇ ਨੇ। ਐਂਡ ਰਤੀ ਸ਼ਰਮਾ ਜੀ ਕਹਿ ਰਹੇ ਨੇ ਕਿ ਉਹ ਆਫਸ਼ੋਰ ਨੇ। Okay. Well, in that scenario, Rati, you'll have to wait because I don't think FIBM is there in their occupation. So facilities manager ਦੇ ਨਾਲ ਤੁਸੀਂ ਉਹਨੂੰ replace ਨਹੀਂ ਕਰ ਸਕਦੇ ਹੋ। And Ali Usama Gondal ji ਕਹਿ ਰਹੇ ਨੇ ਕਿ waiting for provisional skill assessment outcome from last 2 months. How long it gonna take? Wali, that's too long. 2 months. बहुत छेती है था. They're actually giving out an outcome on PSA more or less in 1 month, 1.5 month. Make sure that your employer is available to verify your experience, but ਤੁਸੀਂ TRN ਨੂੰ call ਕਰਕੇ ਪੁੱਛ ਸਕਦੇ ਹੋ। In the meantime, make sure you continue to work in your nominated occupation. ਜੇ ਤੁਹਾਡੇ student visa ਦੇ last 4 ਮਹੀਨੇ ਰਹਿ ਗਏ ਨੇ, you can use that time towards your stage 2. ਜਾਂ ਜੇ ਤੁਸੀਂ bridging visa ਤੇ ਹੋ 485 ਦੇ again, you can use that towards stage 2. So ਜੋ ਵੀ ਤੁਹਾਡਾ ਕੰਮ ਇਸ time ਹੋ ਰਿਹਾ ਹੈ, as long as ਉਹ paid employment ਹੈ, ਤੁਹਾਡੀ stage 2 ਵੱਲੋਂ they can take contribute ਹੋ ਜਾਣਗੇ, so no problem। ਜੀ। ਐਂਡ ਸਰੋਜ ਜੀ ਦਾ ਇੱਕ ਹੋਰ ਸਵਾਲ ਆਇਆ, ਉਹ ਪੁੱਛ ਰਹੇ ਨੇ ਕਿ since 190 visa has got no visa condition, so we can move interstate freely. Because most states say they don't provide release letter, will it create problem for residents return visa in future and partners ongoing visa processing? I've never come across a case like that, neither in case studies, neither in my own case. So Saroj, you should be okay. कोई problem नहीं है हमें। And Amita Singh ji puch rahe hain ki how long TRA take to update 3 months previous employment on the JRA? Amita, that depends ਜਦੋਂ ਤੁਹਾਡਾ ਕੇਸ ਆਫਿਸਰ ਰੀਲੋਕੇਟ ਹੁੰਦਾ ਹੈ ਤਾਂ ਜਿਹੜੇ ਪਿਛਲੇ 3 ਮੰਥਸ ਨੇ ਉਹ ਕਈ ਵਾਰੀ ਤੁਹਾਡੀ ਸਟੇਜ 2 ਵੱਲ ਨਹੀਂ ਜਾਂਦੇ, they will put it towards your final stage, but ਅਗਰ ਜੇ ਤੁਸੀਂ ongoing same employer ਕੋਲ ਕੰਮ ਕਰ ਰਹੇ ਹੋ ਫਿਰ ਤਾਂ ਜਿੱਦਾਂ ਹੀ ਤੁਹਾਡਾ ਕੇਸ ਆਫਿਸਰ ਪੁਆਇੰਟ ਹੁੰਦਾ ਹੈ, ਤੁਹਾਡਾ ਫਾਰਮਸ ਲੱਗੇ ਹੋਏ ਨੇ, pay slips ਲੱਗੇ ਨੇ, bank statement ਲੱਗੇ ਹੋਏ ਨੇ, ਉਹ ਲੋਕ ਅਪਡੇਟ ਕਰ ਦਿੰਦੇ ਨੇ, but it can take sometimes it can take up to 6 months also for that to be happening। जी। And अगला सवाल हैगा इंद्रजीत सिंह जी ਦਾ, ਉਹ ਪੁੱਛ ਰਹੇ ਨੇ ਕਿ we are waiting for 887, how long does it take? Again इंद्रजीत जी same ही almost scenario है, 15 महीने तो लेके 36 महीने is what people are waiting with। Right. And Kulwinder Singh ji Matharu ਦਾ ਸਵਾਲ ਹੈਗਾ ਕਿ can we move interstate on 491 visa? Kulwinder, it is advisable that you don't, but if you want to, you can, because condition is that you should be residing in a regional area. As long as ਤੁਸੀਂ Melbourne, Sydney or Brisbane ਦੇ metro postcodes 'ਚ ਨਹੀਂ reside ਕਰ ਰਹੇ ਹੋ, it should be okay. But make sure you make enough attempts and efforts to find employment ਜਿਹੜੀ ਤੁਸੀਂ state 'ਚ ਪਹਿਲਾਂ ਹੈਗੇ ਹੋ, ਐਂ just ਫਟਾਫਟ ਵੀਜ਼ਾ ਆਉਂਦੇ ਸਾਰ move ਨਾ ਕਰ ਜਾਇਓ, ਤਾਂ ਕਿ ਜੇ ਕੱਲ ਨੂੰ ਸਵਾਲ ਉੱਠਦਾ ਤਾਂ you can show them the evidence। ਤੇ ਤਨੀ ਜੀ ਜਿਸ ਤਰ੍ਹਾਂ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਸੀ ਕਿ ਜਿਸ ਹੁਣ ਕੋਵਿਡ ਦੇ ਮਤਲਬ ਕਿ ਰਿਸਟ੍ਰਿਕਸ਼ਨਸ ਜਿਹੜੀਆਂ ਉਹ ਲਿਫਟ ਹੋ ਗਈਆਂ ਤੇ ਹੁਣ ਬਾਰਡਰਸ ਵੀ ਖੁੱਲ ਗਏ ਨੇ ਤੇ ਲੋਕਾਂ ਵੱਲੋਂ ਬਹੁਤ ਜ਼ਿਆਦਾ ਜਿਹੜੀਆਂ ਕੁਇਰੀਜ਼ ਆ ਰਹੀਆਂ ਕਿ ਕਿਸ ਤਰ੍ਹਾਂ ਦੇ ਵੀਜ਼ਿਆਂ ਦੇ ਨਾਲ, ਕਿਉਂਕਿ ਸਟੂਡੈਂਟਸ ਜਿਸ ਤਰ੍ਹਾਂ ਤੁਸੀਂ ਵੀ ਕਿਹਾ ਕਿ ਘੱਟ ਆ ਰਹੇ ਨੇ ਆਸਟ੍ਰੇਲੀਆ ਦੇ ਵਿੱਚ, ਪਰ ਕਈ ਲੋਕ ਬਿਜ਼ਨਸ ਵੀਜ਼ਾ ਬਾਰੇ ਜਾਣਨਾ ਚਾਹੁੰਦੇ ਆ ਕਿ ਕੀ ਬਿਜ਼ਨਸ ਵੀਜ਼ਾ ਦੇ ਉੱਪਰ ਕਿੰਨਾ ਪੈਸਾ ਸ਼ੋ ਕਰਕੇ ਜਾਂ ਕਿੰਨਾ ਪੈਸਾ ਇਨਵੈਸਟ ਕਰਕੇ ਆਸਟ੍ਰੇਲੀਆ ਦੀ PR ਮਿਲ ਸਕਦੀ ਹੈ। ਸ਼ਮਾ ਜੀ, ਬਿਜ਼ਨਸ ਵੀਜ਼ਾ ਦੀ ਮੇਨਲੀ ਜਿਹੜੀ 188 ਸਟਰੀਮ ਜਿਹੜਾ ਇਹਨਾਂ ਦੀ ਸਬ ਕਲਾਸ ਹੁੰਦੀ ਹੈ, ਉਹਦੇ ਅੰਦਰ 3 ਸਟਰੀਮਸ ਹੁੰਦੀਆਂ ਨੇ। ਇੱਕ ਤਾਂ ਸਭ ਤੋਂ ਪਹਿਲੀ ਤਾਂ ਹੁੰਦੀ ਹੈ ਇਨੋਵੇਸ਼ਨ ਸਟਰੀਮ, ਦੂਜੀ ਇਨਵੈਸਟਰ ਸਟਰੀਮ ਔਰ ਤੀਜੀ ਸਿਗਨੀਫਿਕੈਂਟ ਇਨਵੈਸਟਰ ਸਟਰੀਮ। ਸਭ ਤੋਂ ਪਹਿਲਾਂ ਤਾਂ ਇਹਦੇ 'ਚ ਬਿਜ਼ਨਸ ਵੀਜ਼ਾ 'ਚ ਸਭ ਤੋਂ ਪਹਿਲੀ ਔਰ ਸਭ ਤੋਂ ਇੰਪੋਰਟੈਂਟ ਚੀਜ਼ ਇਹ ਹੁੰਦੀ ਹੈ ਕਿ ਜਿਹੜੇ ਵੀ ਬੰਦੇ ਅਪਲਾਈ ਕਰਨ ਦੇ ਲਈ ਵੀਜ਼ਾ ਦੇ ਲਈ ਇਹ ਸੋਚ ਰਹੇ ਨੇ, ਦੇ ਸ਼ੁਡ ਹੈਵ ਅ ਬਿਜ਼ਨਸ ਬੈਕਗਰਾਊਂਡ। ਬਿਜ਼ਨਸ ਬੈਕਗਰਾਊਂਡ ਹੋਣ ਦੇ ਨਾਲ ਉਹਨਾਂ ਦੀ ਪਿਛਲੇ 4 ਸਾਲਾਂ ਤੋਂ ਐਟਲੀਸਟ 2 ਸਾਲ 2 ਫਿਸਕਲ ਈਅਰਸ ਦੀ ਜਿਹੜੀ ਇਨਕਮ ਹੈ ਉਹ ਅਰਾਊਂਡ ਅਬਾਊਟ 5 ਲੱਖ ਹੋਣੀ ਚਾਹੀਦੀ ਹੈ ਆਸਟ੍ਰੇਲੀਅਨ ਡਾਲਰ ਦੇ ਹਿਸਾਬ ਨਾਲ। ਸੋ ਜਦੋਂ ਉਹ ਚੀਜ਼ ਪ੍ਰੂਵ ਹੁੰਦੀ ਹੈ, ਪਹਿਲਾ ਟੈਸਟ ਕਲੀਅਰ ਹੁੰਦਾ ਹੈ, ਤਾਂ ਫਿਰ ਅੱਗੇ ਜਾਂਦੀ ਹੈ ਨੈਕਸਟ ਸਟੇਜ ਤੇ। ਹੁਣ ਜੇ ਤਾਂ ਉਹ ਇਨੋਵੇਸ਼ਨ ਸਟਰੀਮ ਦੇ ਅੰਡਰ ਜਾਂਦੇ ਨੇ ਤਾਂ ਅਲੱਗ-ਅਲੱਗ ਸਟੇਟਸ ਦੇ ਅਲੱਗ-ਅਲੱਗ ਪਾਥਵੇਜ਼ ਨੇ। some states, ਸਾਊਥ ਆਸਟ੍ਰੇਲੀਆ ਵਰਗੀਆਂ ਸਟੇਟਸ ਤਾਂ ਤੁਸੀਂ ਸਪਾਂਸਰ ਵੀ ਉੱਥੋਂ ਨੂੰ ਕਰ ਦਿੰਦੇ ਨੇ, ਯੂ ਡੋਂਟ ਨੈਸੈਸਰੀਲੀ ਹੈਵ ਟੂ ਹੈਵ ਅ ਹਿਊਜ ਇਨਵੈਸਟਮੈਂਟ ਟੂ ਪੁੱਟ ਟੂਵਰਡਸ ਇਟ। ਬਟ ਜੇ ਤੁਸੀਂ ਇੱਕ ਨੰਬਰ ਮੰਗੋ ਤਾਂ ਅਰਾਊਂਡ ਅਬਾਊਟ $1.5 ਮਿਲੀਅਨ ਤੋਂ ਲੈ ਕੇ $15 ਮਿਲੀਅਨ ਤੱਕ ਦੀ ਇਨਵੈਸਟਮੈਂਟ ਜਿਹੜੀ ਹੈ ਉਹ ਇਨਵੈਸਟਮੈਂਟ ਦੇ ਵੱਲ ਜਾ ਕੇ ਬਿਜ਼ਨਸ ਵੀਜ਼ਾ ਦੇ ਵਿੱਚ ਲੋਕ ਫਰਦਰ ਇਹਨੂੰ ਪ੍ਰੋਸੀਡ ਕਰਦੇ ਨੇ।
ਬਟ ਅਗੇਨ ਇਟ ਇਜ਼ ਆਲਸੋ ਅ 2-stage process। ਸਟੇਜ 1 ਇੱਕ ਹੁੰਦੀ ਹੈ ਜਦੋਂ ਤੁਹਾਨੂੰ ਵੀਜ਼ਾ ਦਿੱਤਾ ਜਾਂਦਾ, ਸਟੇਜ 2 ਹੁੰਦੀ ਹੈ ਜਦੋਂ ਤੁਹਾਨੂੰ PR ਮਿਲਦੀ ਹੈ ਫਿਰ। ਰਾਈਟ। ਔਰ ਉਹ ਜਿਹੜਾ ਕਿਉਂਕਿ ਹੁਣ ਬਾਰਡਰਸ ਖੁੱਲ੍ਹਣ ਦੇ ਨਾਲ ਤੁਹਾਨੂੰ ਪਤਾ ਹੈ ਕਿ ਸਾਰੀਆਂ ਦੂਸਰੀਆਂ ਕੰਟਰੀਜ਼ ਦੇ ਵਿੱਚ ਵੀ ਅਨਐਮਪਲੋਇਮੈਂਟ ਹੋ ਗਈ ਹੈ, ਲੋਕੀ ਚਾਹ ਰਹੇ ਨੇ ਕਿ ਅਸੀਂ ਹੋਰ ਕਿਸੇ ਕੰਟਰੀ ਦੇ ਵਿੱਚ ਜਾ ਕੇ ਜੇ ਬੈਟਰ ਲਾਈਫ ਮਿਲ ਸਕਦੀ ਹੈ ਤੇ ਉੱਥੇ ਅਸੀਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਐਸਟੈਬਲਿਸ਼ ਕਰ ਲਈਏ। ਤੇ ਬਹੁਤ ਸਾਰੇ ਜਿਹੜੇ ਮਾਈਗ੍ਰੇਸ਼ਨ ਏਜੰਟਸ ਨੇ, ਤੁਹਾਨੂੰ ਵੀ ਪਤਾ ਕਿ ਉਹ ਵੱਖਰੀਆਂ ਵੱਖਰੀਆਂ ਸਲਾਹਾਂ ਵੀ ਦਿੰਦੇ ਆ ਤੇ ਕਈ ਵਾਰੀ ਮਿਸਲੀਡ ਵੀ ਕਰ ਦਿੰਦੇ ਆ। ਕਈ ਵਾਰੀ ਸੁਣਨ ਵਿੱਚ ਇਸ ਤਰ੍ਹਾਂ ਵੀ ਆਉਂਦਾ ਹੈ ਕਿ ਲੋਕੀ ਕਹਿੰਦੇ ਕਿ ਸਿਰਫ ਤੁਹਾਨੂੰ ਪੈਸਾ ਸ਼ੋ ਕਰਨਾ ਹੈ ਕਿ ਤੁਹਾਡੇ ਕੋਲ ਆਪਣੀ ਕੰਟਰੀ ਦੇ ਵਿੱਚ ਮਤਲਬ ਕਿ ਇੱਕ ਸਪੈਸੀਫਿਕ ਅਮਾਊਂਟ ਜਿਹੜਾ ਉਹ ਹੋਣਾ ਚਾਹੀਦਾ ਹੈ, ਪਰ ਤੁਹਾਨੂੰ ਉਹ ਸਪੈਂਡ ਨਹੀਂ ਕਰਨਾ ਪੈਣਾ। ਤੇ ਤੁਸੀਂ ਇਹਦੇ ਬਾਰੇ ਥੋੜ੍ਹਾ ਜਿਹਾ, ਕਿਉਂਕਿ ਤੁਸੀਂ ਐਕਸਪਰਟ ਹੋ ਇਸ ਚੀਜ਼ ਦੇ, ਕਿ ਪੈਸਾ ਸ਼ੋ ਕਰਨ ਦੇ ਨਾਲ ਵੀਜ਼ਾ ਮਿਲਦਾ ਜਾਂ ਪੈਸਾ ਐਕਚੁਅਲੀ ਦੇ ਵਿੱਚ ਸਪੈਂਡ ਕਰਨ ਦੇ ਨਾਲ ਵੀਜ਼ਾ ਮਿਲਦਾ? ਸ਼ਮਾ ਜੀ, ਕੋਈ ਮਤਲਬ ਆਈ ਵੁੱਡ ਸੇ ਪਾਰਸ਼ਲੀ ਇੱਕ ਚੀਜ਼ ਨੂੰ ਆਪਾਂ ਕੰਸੀਡਰ ਕਰ ਸਕਦੇ ਹਾਂ, ਬਟ ਸਿਰਫ ਸ਼ੋ ਕਰਨ ਨਾਲ ਪੈਸਾ ਨਹੀਂ ਮਿਲਦਾ ਵੀਜ਼ਾ। ਜੀ। ਯੂ ਆਰ ਐਕਸਪੈਕਟਡ ਟੂ ਇਨਵੈਸਟ ਦੈਟ ਮਨੀ, ਯੂ ਹੈਵ ਟੂ ਸਟਾਰਟ ਅ ਬਿਜ਼ਨਸ। ਜਿੱਦਾਂ ਫॉर ਐਗਜ਼ਾਮਪਲ ਆਪਾਂ ਐਸੈਟਸ ਦੀ ਗੱਲ ਕਰਦੇ ਹਾਂ, ਅਰਾਊਂਡ ਅਬਾਊਟ 8 ਲੱਖ ਆਸਟ੍ਰੇਲੀਅਨ ਡਾਲਰਸ ਦੇ ਤੁਹਾਨੂੰ ਐਸੈਟਸ ਦਿਖਾਣੇ ਪੈਂਦੇ ਨੇ, ਜਿਹੜੇ ਕਿ ਕਿਸੇ ਵੀ ਸਟੇਜ 'ਚ ਤੁਹਾਨੂੰ ਕਿਹਾ ਜਾ, ਜਦੋਂ ਹੁੰਦਾ ਨੈਕਸਟ ਡੇ ਤੁਸੀਂ ਆਸਟ੍ਰੇਲੀਆ ਦੇ ਵਿੱਚ ਉਹਨਾਂ ਨੂੰ ਕਨਵਰਟ ਕਰਨਾ ਹੈ। ਮਤਲਬ ਵੀ ਉਹ ਐਸੈਟਸ ਨੂੰ, ਜੇ ਤੁਸੀਂ ਫॉर ਐਗਜ਼ਾਮਪਲ ਇੰਡੀਆ 'ਚ ਹੋ ਤਾਂ ਇੰਡੀਆ ਤੋਂ ਤੁਹਾਨੂੰ ਆਸਟ੍ਰੇਲੀਆ 'ਚ ਲਿਆ ਕੇ ਲਾਣਾ ਪੈਂਦਾ, ਵੈਦਰ ਯੂ ਪਰਚੇਸ ਅ ਬਿਜ਼ਨਸ ਜਾਂ ਜਿੱਦਾਂ ਵੀ ਤੁਹਾਡਾ ਅੱਗੇ ਫਰਦਰ ਰੀਅਲ estate, ਬੌਂਡਸ, ਜੋ ਵੀ ਮਤਲਬ ਫਰਦਰ ਅਲੱਗ-ਅਲੱਗ ਸਟਰੀਮ ਦੇ ਅੰਦਰ ਤੁਸੀਂ ਜਾਂਦੇ ਹੋ ਹੁੰਦਾ। ਸੋ ਆਈ ਥਿੰਕ ਜੇ ਸਿੰਪਲ ਤੁਸੀਂ ਇਹ ਕਹੋ ਕਿ ਪਹਿਲੀ ਗੱਲ ਤਾਂ ਸਿਰਫ ਪੈਸਾ ਦਿਖਾ ਕੇ ਬਿਜ਼ਨਸ ਵੀਜ਼ਾ ਮਿਲ ਜਾਏਗਾ, ਉਹਦੇ 'ਚ ਆਸਟ੍ਰੇਲੀਆ ਨੂੰ ਕੋਈ ਫਾਇਦਾ ਨਹੀਂ। ਇਟਸ ਅ ਵੈਰੀ ਡੀਟੇਲਡ ਡਿਸਕਸ਼ਨ। ਇਹਦੇ 'ਚ ਪਰਸੈਂਟੇਜ ਆ ਜਾਂਦੀ ਹੈ, ਤੁਸੀਂ ਬਿਜ਼ਨਸ ਕਰ ਰਹੇ ਹੋ, ਤੁਹਾਡਾ ਕਿੰਨਾ ਸ਼ੇਅਰ ਹੋਲਡਿੰਗ ਹੈ ਉਹਦੇ ਵਿੱਚ, ਕਿੰਨੇ ਪਾਰਟਨਰਸ ਨੇ, ਤੁਹਾਡਾ ਆਸਟ੍ਰੇਲੀਆ ਦੇ ਵਿੱਚ ਬਿਜ਼ਨਸ ਐਗਜ਼ਿਸਟਿੰਗ ਖਰੀਦ ਰਹੇ ਹੋ, ਨਵਾਂ ਖੋਲ ਰਹੇ ਹੋ, ਬਟ ਇਟਸ ਨਾਟ ਜਸਟ ਸ਼ੋਇੰਗ ਦ ਮਨੀ। ਐਂਡ ਦੂਜੀ ਚੀਜ਼, ਬਿਜ਼ਨਸ ਵੀਜ਼ਾ ਸਭ ਤੋਂ ਇੰਪੋਰਟੈਂਟ ਚੀਜ਼ ਜਿਹੜੀ ਹੁੰਦੀ ਹੈ, ਦ ਮਨੀ ਹੈਜ਼ ਟੂ ਬੀ ਅ ਕੰਪਲੀਟਲੀ ਲਾਈਕ ਵਾਈਟ ਪੈਸ, ਜਿਹਨੂੰ ਕਹਿੰਦੇ ਵਾਈਟ ਮਨੀ ਹੋਣਾ ਚਾਹੀਦਾ, ਟੈਕਸ ਪੇਡ। ਟ੍ਰੇਲ ਜਿਹੜੀ ਹੈ, ਪੇਪਰ ਟ੍ਰੇਲ ਕਿਤੇ ਟੁੱਟਣੀ ਨਹੀਂ ਚਾਹੀਦੀ ਵੀ ਕਿੱਥੋਂ ਤੁਹਾਡਾ ਪੈਸਾ ਆਇਆ, ਕਿੱਥੋਂ ਕਿੱਥੋਂ ਟ੍ਰਾਂਸਫਰ ਹੋ ਕੇ ਇੱਥੇ ਆਇਆ। ਸੋ ਦ ਟ੍ਰੇਲ ਆਲਸੋ ਹੈਜ਼ ਟੂ ਬੀ ਟਰੈਕੇਬਲ। ਕਿਸੇ ਵੀ ਪੁਆਇੰਟ ਤੇ ਉਹ ਟ੍ਰੇਲ ਟੁੱਟਦੀ ਹੈ, that means that goes into a no-go zone। ਜੀ। ਔਰ ਬਿਜ਼ਨਸ ਕੋਈ ਵੀ ਹੋਵੇ, ਪਰ ਪੈਸਾ ਤੁਹਾਨੂੰ ਆਪਣੀ ਕੰਟਰੀ ਦੇ ਵਿੱਚੋਂ ਆਸਟ੍ਰੇਲੀਆ ਦੇ ਵਿੱਚ ਆ ਕੇ ਸਪੈਂਡ ਕਰਨਾ ਪਏਗਾ। ਬਿਜ਼ਨਸ ਉਹਨੂੰ ਬਾਏ ਕਰਨਾ ਪਏਗਾ, ਭਾਵੇਂ ਉਹਨੂੰ ਨਵਾਂ ਸ਼ੁਰੂ ਕਰਨਾ ਜਾਂ ਕੋਈ ਤੁਸੀਂ ਐਸਟੈਬਲਿਸ਼ਡ ਬਿਜ਼ਨਸ ਜਿਹੜਾ ਉਹ ਜੇ ਬਾਏ ਕਰਨਾ। ਜੀ। ਇਟ ਇਜ਼ ਈਜ਼ੀ ਕਿ ਤੁਸੀਂ ਐਸਟੈਬਲਿਸ਼ਡ ਬਿਜ਼ਨਸ ਆ ਕੇ ਇੱਥੇ ਲਓ, ਕਿਉਂਕਿ ਜਿਹੜਾ ਤੁਸੀਂ ਨਵਾਂ ਸ਼ੁਰੂ ਕਰਨ ਦੀ ਗੱਲ ਕਰਦੇ ਹੋ, ਫਿਰ ਇਨੋਵੇਸ਼ਨ ਵਾਲਾ ਬਿਜ਼ਨਸ ਵੀਜ਼ਾ ਆ ਜਾਂਦਾ ਜਾਂ ਟੈਲੈਂਟ ਵਾਲਾ ਬਿਜ਼ਨਸ ਵੀਜ਼ਾ ਆ ਜਾਂਦਾ ਹੈ। ਫਿਰ ਉਹ ਡਿਪੈਂਡ ਕਰਦਾ ਤੁਸੀਂ ਕਿਹੜੀ ਸਟੇਟ 'ਚ ਜਾ ਰਹੇ ਹੋ, ਉਹਨਾਂ ਦੇ ਫਰਦਰ ਅੱਗੇ ਉਹਦੇ 'ਚ ਕ੍ਰਾਈਟੇਰੀਆਜ਼ 188 ਕਿਹੜੇ ਨੇ, ਜਾਂ ਟੈਲੈਂਟ ਦੇ ਵਿੱਚ 132 ਹੁੰਦਾ, ਉਹਦੇ 'ਚ ਬੜੀ ਘੱਟ ਸੀਟਾਂ ਹੁੰਦੀਆਂ ਨੇ। ਸਾਊਥ ਆਸਟ੍ਰੇਲੀਆ ਇਜ਼ ਅ ਵੈਰੀ ਗੁੱਡ ਸਟੇਟ ਜੇ ਬੰਦਾ ਇੱਕ ਪਰਟੀਕੂਲਰ ਸਟੇਟ ਨੂੰ ਅਪਰੋਚ ਕਰਨਾ ਚਾਹ ਰਿਹਾ। ਆਈ ਥਿੰਕ ਦੀਜ਼ ਆਰ ਦ ਥਿੰਗਸ ਜਿਹੜੀ ਕਿ ਉਹਨਾਂ ਨੂੰ ਦੇਖਣੀ ਪੈਂਦੀ ਹੈ। ਬਟ ਜਿਹੜਾ ਪੈਸਾ ਹੁੰਦਾ ਇਨੀਸ਼ੀਅਲ ਸਟੇਜ 'ਚ ਤੁਹਾਨੂੰ ਚਾਹੇ ਨਾ ਵੀ ਇਨਵੈਸਟ ਕਰਨਾ ਪਏ, ਬਟ ਸੈਕਿੰਡ ਸਟੇਜ ਤੁਹਾਨੂੰ PR ਮਿਲਦੀ ਤਾਂ ਹੈ ਜਦੋਂ ਤੁਸੀਂ ਇਨਵੈਸਟ ਕਰੋ, ਬਿਕੋਜ਼ ਯੂ ਆਰ ਪ੍ਰੋਮਿਸਿੰਗ them something। ਬਟ ਇਫ ਤੁਸੀਂ PR ਲੈਣਾ ਚਾਹ ਰਹੇ ਹੋ ਔਰ ਤੁਸੀਂ ਉਹ ਸ਼ੋ ਨਹੀਂ ਕਰ ਰਹੇ ਹੋ ਕਿ ਤੁਸੀਂ ਉਹ ਚੀਜ਼ ਫੁਲਫਿਲ ਕਰੀ ਹੈ, ਯੂ ਡੋਂਟ ਗੈਟ ਅ PR। ਸਟੇਜ 1 ਕਲੀਅਰ ਹੋ ਜਾਂਦੀ ਹੈ, ਸਟੇਜ 2 ਨਹੀਂ ਹੁੰਦੀ। ਜੀ, ਬਿਲਕੁਲ। ਤੇ ਇੱਥੇ ਸਾਡੇ ਨਾਲ ਹੋਰ ਕੁਝ ਵਿਊਅਰਸ ਜੁੜੇ ਨੇ ਤੇ ਉਹਨਾਂ ਦੇ ਸਵਾਲ ਆ ਗਏ ਨੇ। ਹਸਨ ਨਵਾਜ਼ ਜੀ ਪੁੱਛ ਰਹੇ ਨੇ ਕਿ I want to ask a question about spouse visa possibility as I'm on a student visa right now which is going to end in next 2 to 3 days. But I have applied for another student visa. My wife is overseas. I want to bring her here. What are the best options I have? Hassan, actually, you won't believe one of the most common ਜਿਹੜਾ ਅੱਜ ਦੀ ਘੜੀ 'ਚ ਮੈਨੂੰ ਕੁਐਸਚਨ ਜਿਹੜਾ ਪੁੱਛਿਆ ਜਾਂਦਾ ਹੈ, there are so many people ਆਪਣੀ ਸਪੈਸ਼ਲੀ ਕੰਟਰੀਜ਼ 'ਚੋਂ, especially after COVID, like COVID ਦਾ it was a huge time when nobody had to, like, you know, people couldn't go back home for whatever reasons, all the reasons। ਕੋਈ ਕਦੇ ਸਾਡੀ ਕੰਟਰੀ ਇੱਥੋਂ ਨਹੀਂ ਜਾਣ ਦੇ ਰਹੀ ਸੀ, ਕਦੇ ਉਹਨਾਂ ਤੋਂ ਆਪਣੇ ਕੰਟਰੀਜ਼ ਤੋਂ ਫਲਾਈਟਸ ਗਰਾਊਂਡਡ ਸੀਗੀਆਂ। ਬਟ ਅਨਫੋਰਚੂਨੇਟਲੀ government is not in favor of granting at this stage, granting a student dependent visa। ਬਹੁਤ ਕੇਸਿਸ ਹਾਲੇ ਵੀ ਹਜੇ ਹੋ ਰਹੇ ਨੇ ਜਿਹਦੇ ਚ ਜਿਹੜੇ ਸਪਾਊਸ ਨੇ ਉਹਨਾਂ ਨੂੰ ਇਨਕਲੂਡ ਕੀਤਾ ਜਾਂਦਾ ਹੈ, ਪਰ ਸਪਾਊਸ ਦਾ ਵੀਜ਼ਾ ਰਿਫਿਊਜ਼ ਹੋ ਜਾਂਦਾ ਔਰ ਮੇਨ ਐਪਲੀਕੈਂਟ ਦਾ ਵੀਜ਼ਾ ਗ੍ਰਾਂਟ ਹੋ ਜਾਂਦਾ ਹੈ। ਸੋ ਆਈ ਥਿੰਕ ਦ ਬੈਸਟ ਆਪਸ਼ਨ ਵੁੱਡ ਬੀ ਕਿ ਤੁਸੀਂ ਵਾਈਫ ਨੂੰ ਲੇਟਰ ਔਨ ਹੀ ਬੁਲਾਓ, ਜਦੋਂ ਜਾਂ ਤਾਂ ਵਿਜ਼ਟਰ ਵੀਜ਼ਾ ਥੋੜੇ ਲੀਨੀਅੰਟ ਹੋ ਜਾਣ, ਜਾਂ ਫਿਰ ਜਦੋਂ ਤੁਹਾਡਾ ਸਟੂਡੈਂਟ ਵੀਜ਼ਾ ਆ ਜਾਏ, ਵਟਐਵਰ ਯੂ ਸਟੱਡਿੰਗ, ਉਹ ਤੋਂ ਬਾਅਦ ਤੁਸੀਂ ਉਹਨਾਂ ਦਾ ਡਿਪੈਂਡੈਂਟ ਵੀਜ਼ਾ ਲਾ ਕੇ ਪਾਓ, ਬਿਕਾਜ਼ ਐਟ ਦ ਮੋਮੈਂਟ ਇਟਸ ਰਿਸਕੀ, ਵੈਰੀ ਰਿਸਕੀ। ਹਾਂਜੀ, ਉਹ ਪੁੱਛ ਰਹੇ ਨੇ ਕਿ should I add her in my student visa application right now
or should I wait to get my visa first and then apply for a dependent visa? I think it will be a better idea to wait, get your visa granted, क्योंकि जब थोड़े कोल visa होएगा, then they can always have the partner put on the visa later on. जी. But at the moment risky है. And Raju Jaja ji पूछ रहे हैं कि I have done accounting in Victoria. Where should I move in future? I got my TR this year, and which course is good for me for my PR pathway? वो राजू ये ਤਾਂ ਤੁਸੀਂ ਪੂਰੇ ਤੇ ਪੂਰਾ ਇੱਕ ਮਤਲਬ ਨਵਾਂ full like it's a huge discussion that we can actually have on this one. Accounting in itself is a good occupation. I know competitive है ਅੱਜ ਦੀ ਘੜੀ 'ਚ ਜੇ ਮੈਂ ਕਹਿੰਦੀ it's a good occupation so लोग people look at me in a strange way कि are you out of your mind or something. But ਬਹੁਤ ਸਾਰੇ states ਨੇ ਹਾਲੇ ਵੀ ਉੱਥੇ accountants ਦੀ ਜ਼ਰੂਰਤ ਹੈ. But if you want to create a backup, it is definitely a good idea depending on ਤੁਸੀਂ ਜਿਹੜਾ ਹੈ ਬੈਚਲਰ ਕਰੀ ਸੀ ਔਰ ਤੁਹਾਡੇ ਕੋਲ 2 ਸਾਲ ਦੀ ਟੀਆਰ ਆਈ ਹੈ ਜਾਂ ਤੁਸੀਂ ਮਾਸਟਰਸ ਕਰੀ ਸੀ ਔਰ ਤੁਹਾਡੇ ਕੋਲ 3 ਸਾਲ ਦੀ ਟੀਆਰ ਆਈ ਹੈ ਐਂਡ ਵਿਚ ਕੋਰਸ ਆਰ ਯੂ ਇੰਟੈਂਡਿੰਗ ਤੁਸੀਂ अर्ਲੀ ਚਾਈਲਡਹੁੱਡ ਦਾ ਡਿਪਲੋਮਾ ਗ੍ਰੈਜੂਏਟ ਡਿਪਲੋਮਾ ਕਰ ਸਕਦੇ ਹੋ ਜਿਹੜਾ ਕਿ 1 ਸਾਲ ਦਾ ਹੈ ਵਿਕਟੋਰੀਆ ਦੇ ਵਿਦਨ ਵਿੱਚ ਹੀ ਤੁਸੀਂ ਰਹਿ ਕੇ ਕਰ ਸਕਦੇ ਹੋ ਅਪ੍ਰੈਲ ਚੋਂ ਇਨਟੇਕ ਸ਼ੁਰੂ ਹੋ ਰਹੇ ਨੇ ਤਾਂ ਅਪ੍ਰੈਲ ਤੋਂ ਲੈ ਕੇ ਫਰਦਰ ਅੱਗੇ 1 ਸਾਲ ਦੇ ਵਿਦਨ ਉਹ ਕੰਪਲੀਟ ਹੋ ਜਾਏਗਾ ਬਟ ਅਗੇਨ ਉਹਦੇ ਲਈ ਰਿਕੁਆਇਰਮੈਂਟ ਆਇਲਸ ਦੀ ਹੁੰਦੀ ਹੈ 778 ਲਿਆਉਣਾ ਪੈਂਦਾ ਹੈ ਜਾਂ ਤੁਸੀਂ ਟ੍ਰੇਡ ਕਰ ਸਕਦੇ ਹੋ ਜਾਂ ਇਨ ਮੈਨੀ ਕੇਸਿਸ ਲੋਕ ਕੀ ਕਰਦੇ ਨੇ ਕਿ ਉਹ ਲੋਕ ਮਾਸਟਰਸ ਇੱਕ ਹੋਰ ਲੈ ਕੇ ਔਰ ਜਿੱਦਾਂ ਸੋਸ਼ਲ ਵਰਕ ਜਾਂ ਹੋਰ ਤਰ੍ਹਾਂ ਦੇ ਵੀ ਆਪਸ਼ਨਸ ਓਪਨ ਕਰ ਲੈਂਦੇ ਨੇ ਅਦਰ ਥਿੰਗ ਇਜ਼ ਦੈਟ ਵੈਦਰ ਯੂ ਆਰ ਮੈਰਿਡ ਔਰ ਯੂ ਆਰ ਸਿੰਗਲ ਉਹ ਵੀ ਡਿਪੈਂਡ ਕਰਦਾ ਹੈ ਤੁਹਾਡੇ ਪਾਰਟਨਰ ਦੀ ਕੋਈ ਉਹਨਾਂ ਦੀ ਆਪਣੀ ਆਕੂਪੇਸ਼ਨ ਹੈ ਜਾਂ ਤੁਸੀਂ ਉਹਨਾਂ ਨੂੰ ਪੜ੍ਹਾ ਦਿਓ ਸੋ ਆਈ ਥਿੰਕ ਰਾਜੂ ਇਟ ਵਿਲ ਬੀ ਅ ਬੈਟਰ ਆਈਡੀਆ ਕਿ ਤੁਸੀਂ ਜਾਂ ਤਾਂ ਸਾਨੂੰ ਕੰਟੈਕਟ ਕਰਕੇ ਆਪਣੀ ਹੋਰ ਫਰਦਰ ਡਿਟੇਲਸ ਦਿਓ ਔਰ ਐਲਸ you choose one of the courses which are more common like trade या फिर early childhood teaching. I think these are the two more common ones. And Kapil Arora ji पूछ रहे हैं कि I'm living and working in nominated field which is accountant in New South Wales regional Hunter for past 8 months. No luck so far. Should we continue living in the same area and be hopeful or plan something else? Absolutely, Kapil. Stay where you are. ਤੁਸੀਂ move ਨਾ ਕਰੋ. You don't have to. बस main thing is ਕਿ the main thing is ਕਿ ਜਦੋਂ ਤੁਸੀਂ 8 ਮਹੀਨੇ ਤੋਂ already accounting ਦੀ job ਕਰ ਰਹੇ ਹੋ ਤਾਂ ਤੁਸੀਂ stream 1 ਲਈ qualify ਕਰਦੇ ਹੋ ਤੁਸੀਂ stream 1 ਚ ਪਾ ਸਕਦੇ ਹੋ ਆਪਣੀ file but I want to highlight one thing I was speaking to a case officer ਔਰ ਉਹਨਾਂ ਨੇ ਜੋ indication ਸਾਨੂੰ ਦਿੱਤੀਆਂ ਸੀਗੀਆਂ ਉਹਦੇ ਤੋਂ I analyzed ਕਿ ਜੇ ਤੁਸੀਂ ਕਿਸੇ particular region ਦੇ ਵਿੱਚ ਆਪਣੀ file ਪਾਉਂਦੇ ਹੋ stream 1 even though stream 1 ਚ ਤੁਸੀਂ ਕਿਸੇ ਵੀ region ਚ ਪਾ ਸਕਦੇ ਹੋ you are not limited to a particular list but ਜੇ ਉਸ occupation list ਦੇ ਵਿੱਚ ਉਸ for example ਤੁਸੀਂ let's assume ਤੁਸੀਂ northern England ਚ ਪਾਉਂਦੇ ਹੋ northern England ਦੀ ਜੇ occupation list ਦੇ ਵਿੱਚ accounting ਜਿੱਦਾਂ ਹੈ but ਅਗਰ suppose ਲਾ ਕੇ ਚਲੋ ਉਹਦੇ ਚ ਨਾ ਹੋਏ ਔਰ ਤੁਸੀਂ northern England ਚ ਪਾ ਦਿਓ stream 1 ਦੇ ਅੰਡਰ ਵੀ ਤਾਂ ਉਹਨਾਂ ਨੇ ਤੁਹਾਡੀ nomination approve ਨਹੀਂ ਕਰਨੀ so be very careful ਪਾਓ stream 1 ਚ ਪਰ ਪਾਓ ਇਹ region ਚ ਜਿਹਦੇ ਚ list ਚ occupation ਹੋਵੇ ਐਂਡ ਕੁਲਵਿੰਦਰ ਸਿੰਘ ਮਰਾਰ ਜੀ ਕਹਿੰਦੇ ਕਿ ਉਹਨਾਂ ਦਾ ਇੱਕ ਹੋਰ ਸਵਾਲ ਹੈਗਾ ਕਿ ਮਾਈ ਬ੍ਰਦਰ ਗਾਟ ਰਿਫਿਊਜ਼ਲ ਔਨ ਵਿਜ਼ਟਰ ਵੀਜ਼ਾ 2 years ago so what are the chances now for another visitor visa ਕੁਲਵਿੰਦਰ ਜੀ ਡਿਪੈਂਡ ਕਰਦਾ ਉਹਨਾਂ ਨੂੰ ਰਿਫਿਊਜ਼ਲ ਕਿਹੜੇ ਗਰਾਊਂਡਸ ਤੇ ਮਿਲਿਆ ਸੀਗਾ ਜਿੱਦਾਂ ਕਿ ਮੈਂ ਬਿਲਕੁਲ ਸ਼ੁਰੂਆਤ 'ਚ ਹੀ ਪ੍ਰੋਗਰਾਮ ਸ਼ੁਰੂ ਹੋਣ ਦੀ ਬਿਗਨਿੰਗ ਦੇ ਵਿੱਚ ਹੀ ਗੱਲ ਕਰ ਰਹੀ ਸੀਗੀ ਕਿ ਵੀ ਵਰ ਨੈਵਰ ਅਵੇਅਰ ਆਫ ਦ ਫੈਕਟ ਦੈਟ ਦਿਸ ਪਰਸਨ ਜਿਨ੍ਹਾਂ ਦਾ ਅਸੀਂ ਵਿਜ਼ਟਰ ਵੀਜ਼ਾ ਲਾਉਣ ਦਾ ਅੱਜ ਪ੍ਰੋਸੀਡ ਕਰ ਰਹੇ ਸੀਗੇ they had a refusal in the past and they were banned for 3 years so make sure ਕਿ ਤੁਹਾਡੇ ਬ੍ਰਦਰ ਦੀ ਰਿਫਿਊਜ਼ਲ ਲੈਟਰ ਪਹਿਲਾਂ ਤਾਂ ਤੁਹਾਡੇ ਕੋਲ ਹੋਵੇ ਬਟ ਇਨ ਮੋਸਟ ਕੇਸਿਸ ਜੀਟੀ ਗਰਾਊਂਡਸ ਤੇ ਹੁੰਦਾ ਕਿ ਗਵਰਨਮੈਂਟ ਨੂੰ ਲੱਗਦਾ ਹੈ ਵੀ ਤੁਸੀਂ ਵਾਪਸ ਨਹੀਂ ਜਾਓਗੇ so visitor visa ਤੁਸੀਂ ਲਾ ਸਕਦੇ ਹੋ as long as situation has changed he's got a good job he's married he's got family over there whom he'll be going back to but make sure it's a very strong case where you show ਕਿ ਬੰਦੇ ਦਾ ਵਾਪਸ ਜਾਣ ਦਾ ਜਿਹੜਾ ਰੀਜ਼ਨ ਨੇ ਉਹ ਆਸਟ੍ਰੇਲੀਆ 'ਚ ਰਹਿਣ ਤੋਂ ਜ਼ਿਆਦਾ ਸਟਰੋਂਗ ਨੇ ਰਾਈਟ ਹਸਨ ਨਵਾਜ਼ ਜੀ ਨੇ ਫਿਰ ਦੁਬਾਰਾ ਪੁੱਛਿਆ ਉਹ ਕਹਿ ਰਹੇ ਨੇ ਕਿ ਵਾਟਸ ਦ ਪਾਥਵੇ ਟੂ ਬ੍ਰਿੰਗ ਯੂ ਪਾਰਟਨਰ ਔਨ ਸਟੂਡੈਂਟ ਵੀਜ਼ਾ ਫਰਮ ਓਵਰਸੀਜ਼ ਇਫ ਯੂ ਆਰ ਆਲਸੋ ਔਨ ਸਟੂਡੈਂਟ ਵੀਜ਼ਾ ਇਜ਼ ਇਟ ਪੋਸੀਬਲ ਹਸਨ ਦੋ ਆਪਸ਼ਨਸ ਨੇ ਜਾਂ ਤਾਂ ਉਹਨਾਂ ਦਾ ਡਿਪੈਂਡੈਂਟ ਪਏਗਾ ਬਟ ਅਗੇਨ ਇਟ ਡਿਪੈਂਡ ਔਨ ਵਾਟ ਦ ਟ੍ਰੈਂਡਸ ਆਰ ਜਦੋਂ ਤੁਸੀਂ ਫਾਈਲ ਲਾਓਗੇ ਮੇਕ ਸ਼ੋਰ ਤੁਸੀਂ ਪਹਿਲਾਂ ਟ੍ਰੈਂਡ ਚੈੱਕ ਕਰਕੇ ਲਾਇਓ ਜਾਂ ਫਿਰ ਉਹਨਾਂ ਦਾ ਸਟੈਂਡ ਅਲੋਨ ਸਟੂਡੈਂਟ ਵੀਜ਼ਾ ਪਾਓ ਆਈ ਹੈਡ ਐਨ ਐਪਲੀਕੈਂਟ ਉਹਨਾਂ ਦੀ ਫॉर ਐਗਜ਼ਾਮਪਲ ਅੱਜ ਜਦੋਂ ਮੈਂ ਗੱਲ ਕਰੀ ਸੀ ਉਹਨਾਂ ਦੀ ਜਿਹੜੇ ਵਾਈਫ ਸੀਗੇ ਉਹਨਾਂ ਦੀ ਕਾਫੀ ਅੱਛੀ ਪੜ੍ਹਾਈ ਸੀਗੀ ਫਰਮ ਬੈਕ ਹੋਮ and she actually was able to get a student visa on her own in itself ਤਾਂ ਕਿ
ਉਹ ਇੱਥੇ ਆ ਜਾਣ ਐਂਡ ਇਵੈਂਚੁਅਲੀ ਉਹਨਾਂ ਦੇ ਜਿਹੜੇ ਹਸਬੈਂਡ ਸੀਗੇ ਉਹਨਾਂ ਦੇ ਡਿਪੈਂਡੈਂਟ ਤੇ ਚੜ ਗਏ ਸੀਗੇ। ਸੋ ਯੂ ਕੁਡ ਗੈਟ ਹਰ ਔਨ ਅ ਸਟੂਡੈਂਟ ਵੀਜ਼ਾ ਫॉर ਹਰ ਓਨ ਕੋਰਸ, ਔਰ ਤੁਸੀਂ ਲੇਟਰ ਔਨ ਟ੍ਰੈਂਡ ਦੇਖ ਕੇ ਉਹਨਾਂ ਨੂੰ ਡਿਪੈਂਡੈਂਟ ਵੀਜ਼ਾ ਤੇ ਆਪਣੇ ਤੇ ਲਾ ਸਕਦੇ ਹੋ। ਜੀ ਤੇ ਤੈਨੂੰ ਜੀ ਅਸੀਂ ਵੇਟ ਕਰਦੇ ਹਾਂ ਕਿ ਹੋਰ ਸਵਾਲ ਜਿਹੜੇ ਆ ਉਹ ਜੇ ਆ ਜਾਣਗੇ ਸਾਡੇ ਮਤਲਬ ਕਿ ਟਾਈਮ ਪੂਰਾ ਹੋਣ ਤੋਂ ਪਹਿਲੇ ਤੇ ਪਰ ਅਸੀਂ ਜਿਹੜੀ ਗੱਲ ਕਰ ਰਹੇ ਸੀਗੇ ਸਕਿੱਲ ਅਸੈਸਮੈਂਟ ਟ੍ਰੇਡ ਦੀ, ਉਹਦੇ ਉੱਤੇ ਗੱਲ ਕਰਦੇ ਹਾਂ ਕਿ ਜਿਹੜੇ ਕੰਮ ਤੁਸੀਂ ਪੜ੍ਹਾਈ ਕਰਦਿਆਂ ਹੋਇਆਂ ਜਿਹੜਾ ਕੰਮ ਕਰਦੇ ਹੋ ਉਹ ਐਵਰਸ ਜਿਹੜੇ ਨੇ ਉਹ ਤੁਹਾਡੇ ਐਜ਼ ਐਕਸਪੀਰੀਅੰਸ ਮੰਨਿਆ ਜਾਂਦਾ, ਉਹ ਇਨਕਲੂਡ ਕਰਦੇ ਨੇ? ਸ਼ਮਾ ਜੀ ਸਟੇਜ 1 ਜਿਹੜੀ ਹੁੰਦੀ ਹੈ ਜਿਹਨੂੰ ਪ੍ਰੋਵਿਜ਼ਨਲ ਸਕਿੱਲ ਅਸੈਸਮੈਂਟ ਕਹਿ ਦਿੰਦੇ ਨੇ, ਜਿਹੜੀ ਕਿ ਫਿਲਹਾਲ ਲਈ PR ਪਾਉਣ ਤੋਂ ਪਹਿਲਾਂ ਜੀ ਆਪਾਂ ਨੂੰ ਕੰਪਲੀਟ ਕਰਨੀ ਪੈਂਦੀ ਹੈ। ਜਿਹੜੇ ਪੜ੍ਹਾਈ ਦੇ ਨਾਲ ਵਾਲੇ ਤੁਹਾਡੇ ਆਵਰਸ ਨੇ ਉਹ ਉਹਦੇ ਚ ਡੈਫੀਨਿਟਲੀ ਇਨਕਲੂਡ ਹੋ ਜਾਂਦੇ ਨੇ। ਬਟ ਅਗੇਨ ਉਹਦੇ ਚ ਇਹ ਹੈ ਕਿ ਉਹ ਆਵਰਸ ਪ੍ਰੋਪਰ ਡਾਕੂਮੈਂਟਡ ਹੋਣੇ ਚਾਹੀਦੇ ਨੇ, ਔਰ ਤੁਸੀਂ ਸਕਿੱਲਸ ਅਸੈਸਮੈਂਟ ਦਾ ਸਟੇਜ 1 ਬਟ ਤੁਸੀਂ ਪੜ੍ਹਾਈ ਕੰਪਲੀਟ ਹੋਣ ਤੋਂ ਬਾਅਦ ਹੀ ਲਾ ਸਕਦੇ ਹੋ, ਈਵਨ ਇਫ ਦੀ ਆਵਰਸ ਵਰ ਕੰਪਲੀਟਡ ਵਾਈਲ ਸਟੱਡਿੰਗ। ਓਕੇ, ਪਰ ਮਤਲਬ ਕਿ ਉਹ ਮੰਨੇ ਜਾਣਗੇ ਤੇ ਉਹ ਪੇਡ ਇੰਪਲੋਇਮੈਂਟ ਹੋਣੀ ਚਾਹੀਦੀ ਹੈ ਕਿ ਸਿਰਫ ਜਿਹੜੀ 360 ਆਵਰਸ, ਔਰ ਓਕੇ ਪੇਡ 360? ਇੰਪਲੋਇਮੈਂਟ ਹੀ ਮੇਨਲੀ ਹੋਣੀ ਚਾਹੀਦੀ ਹੈ ਅਨਲੈਸ ਇਹਨਾਂ ਦੀ ਕਾਲਜ ਜਿਹੜਾ ਉਹ ਮਤਲਬ ਉਹਨਾਂ ਨੂੰ ਕਰਵਾ ਕੇ ਦੇ ਰਿਹਾ। ਵੋਲੰਟੀਅਰ ਆਵਰਸ ਸਿਰਫ ਤਾਂ ਹੀ ਹੁੰਦੇ ਨੇ ਜੇ ਕਾਲਜ ਵੱਲੋਂ ਜਿਹੜੀ ਹੈ ਲੌਗ ਬੁੱਕ ਵਗੈਰਾ ਬਣਵਾਈ ਜਾਂਦੀ ਹੈ, ਉਹਨਾਂ ਵੱਲੋਂ ਪਲੇਸਮੈਂਟਸ ਦਿੱਤੀਆਂ ਜਾਂਦੀਆਂ ਨੇ। ਸੋ ਬੜੇ ਲਿਮਿਟਿਡ ਕਾਲਜਸ ਉਹ ਚੀਜ਼ ਆਫਰ ਕਰਦੇ ਨੇ, ਬਟ ਇਨ ਮੋਸਟ ਸਿਨੈਰੀਓ 360 ਆਵਰਸ ਤੱਕ ਤੁਸੀਂ ਕੰਟਰੀਬਿਊਟ ਕਰਵਾ ਸਕਦੇ ਹੋ ਪੜ੍ਹਾਈ ਦੇ ਨਾਲ ਕਰੇ ਹੋਏ, ਔਰ ਉਹ ਪੇਡ ਹੋਣੇ ਚਾਹੀਦੇ ਨੇ। ਜੀ ਤੇ ਜਿਹੜੇ ਜਿਸ ਤਰ੍ਹਾਂ ਮੈਂ ਆਪਾਂ ਟ੍ਰੇਡ ਦੀ ਗੱਲ ਕਰਦੇ ਹਾਂ ਜਾਂ ਕਿਸੇ ਵੀ ਆਕੂਪੇਸ਼ਨ ਦੀ ਗੱਲ ਕਰਦੇ ਹਾਂ ਕਿ ਉਸ ਫੀਲਡ ਦੇ ਵਿੱਚ ਕੰਮ ਹੋਣਾ ਚਾਹੀਦਾ, ਤੇ ਉਹ ਕਈ ਵਾਰੀ ਕਿਸੇ ਨੂੰ ਪਤਾ ਨਹੀਂ ਲੱਗਦਾ ਕਿ ਮੇਰੇ ਮਤਲਬ ਕਿ ਕਿਹੜਾ ਰੈਲੀਵੈਂਟ ਆਕੂਪੇਸ਼ਨ ਦੇ ਸੌਰੀ employment ਹੈਗੀ ਆ, ਤੇ ਉਹ ਕਿਸ ਤਰ੍ਹਾਂ ਮਤਲਬ ਕਿ ਕਿੱਥੋਂ ਪਤਾ ਲੱਗ ਸਕਦਾ ਹੈ ਸਟੂਡੈਂਟਸ ਨੂੰ? ਸ਼ਮਾ ਜੀ TRA ਦੀ ਵੈਬਸਾਈਟ ਦੇ ਉੱਤੇ ਦੇ ਹੈਵ ਅ ਵੈਰੀ ਇਲੈਬੋਰੇਟ ਡਾਕੂਮੈਂਟ ਜਿਹਦੇ ਵਿੱਚ ਕੁਆਲੀਫਿਕੇਸ਼ਨ ਔਰ ਆਕੂਪੇਸ਼ਨ ਜਿਹੜੀਆਂ ਨੇ ਉਹਨਾਂ ਨੇ ਸਪੈਸੀਫਿਕਲੀ ਮੈਂਸ਼ਨ ਕਰੀਆਂ ਹੁੰਦੀਆਂ ਨੇ, ਈਵਨ ਲੈਵਲ ਵੀ ਮੈਂਸ਼ਨ ਕਰਿਆ ਹੋਇਆ ਵੀ ਕਿਹੜੀ ਪੜ੍ਹਾਈ ਕਿੰਨੀ ਕੁ ਲੈਵਲ ਦੀ ਤੁਹਾਨੂੰ ਚਾਹੀਦੀ ਹੁੰਦੀ ਹੈ। ਫॉर ਐਗਜ਼ਾਮਪਲ ਮੋਸਟ ਟ੍ਰੇਡ ਜਿਹੜੇ ਨੇ ਉਹ ਸਰਟੀਫਿਕੇਟ 3 ਤੋਂ ਬਾਅਦ ਤੁਸੀਂ ਇਕੁਇਪ ਹੋ ਜਾਂਦੇ ਹੋ, ਬਟ ਕੁਝ ਟ੍ਰੇਡਸ ਹੁੰਦੇ ਨੇ ਉਹਨਾਂ 'ਚ ਤੁਹਾਨੂੰ ਸਰਟ 4 ਵੀ ਕਰਨਾ ਪੈਂਦਾ, ਜਿੱਦਾਂ ਫॉर ਐਗਜ਼ਾਮਪਲ ਕੁਕ ਔਰ ਸ਼ੈਫ ਦੋ ਆਕੂਪੇਸ਼ਨਸ ਨੇ। ਸਰਟ 3 ਕਰਨ ਤੋਂ ਬਾਅਦ ਤੁਸੀਂ ਕੁਕ ਬਣਦੇ ਹੋ, ਸਰਟ 4 ਕਰਨ ਤੋਂ ਬਾਅਦ ਤੁਸੀਂ ਸ਼ੈਫ ਬਣਦੇ ਹੋ। ਬਟ ਇਨ ਮੋਸਟ ਆਫ ਦੀ ਅਦਰ ਆਕੂਪੇਸ਼ਨਸ, ਚਾਹੇ ਤੁਸੀਂ ਟ੍ਰੇਡ ਦੇ ਵਿੱਚ ਕੰਸਟਰਕਸ਼ਨ ਟ੍ਰੇਡ ਦੀ ਗੱਲ ਕਰੋ, ਆਟੋਮੋਟਿਵ ਦੀ ਗੱਲ ਕਰੋ, ਟਾਈਲਿੰਗ, ਲੌਕਸਮਿਥ, ਇਹ ਮੋਸਟ ਆਫ ਦਾ ਟ੍ਰੇਡਸ ਦੇ ਵਿੱਚ ਤੁਸੀਂ ਪਲੰਬਿੰਗ ਸਰਟ 3 ਤੋਂ ਬਾਅਦ ਤੁਸੀਂ ਸਟਾਰਟ ਕਰ ਸਕਦੇ ਹੋ। ਜੀ ਤੇ ਤੁਸੀਂ PSA ਰਿਵਿਊ ਵਾਸਤੇ ਕਿਸ ਤਰ੍ਹਾਂ ਅਪਲਾਈ ਕਰ ਸਕਦੇ ਹੋ? PSA ਸ਼ਮਾ ਜੀ ਜਿਹੜੀ ਸਟੇਜ 1 ਹੁੰਦੀ ਹੈ ਪ੍ਰੋਵਿਜ਼ਨਲ ਸਕਿੱਲ ਅਸੈਸਮੈਂਟ, ਜਿਹਦੇ ਵਿੱਚ 360 ਆਵਰਸ ਤੁਹਾਡੇ ਅਸੈਸ ਹੁੰਦੇ ਨੇ। ਬਹੁਤ ਲੋਕਾਂ ਨੂੰ ਨਹੀਂ ਪਤਾ ਕਿ ਕਈ ਵਾਰੀ ਉਹ ਚੀਜ਼ ਰਿਫਿਊਜ਼ ਹੋ ਜਾਂਦੀ ਹੈ, ਔਰ ਆਈਵ ਕਮ ਅਕ੍ਰੋਸ ਮੈਨੀ ਕੇਸਿਸ ਜਿਹਦੇ 'ਚ ਉਹ ਰਿਫਿਊਜ਼ ਹੁੰਦੀ ਹੈ ਬਿਕੋਜ਼ ਜਿਹੜਾ TRA ਆ ਉਹਨਾਂ ਨੇ EMPLOYER ਨੂੰ ਕਾਲ ਕਰਕੇ ਵੈਰੀਫਾਈ ਕਰਨ ਦੀ ਕੋਸ਼ਿਸ਼ ਕਰੀ, ਬਟ ਦੇ ਕੁਡਨਟ ਡੂ ਇਟ ਕਿਉਂਕਿ EMPLOYER ਅਵੇਲੇਬਲ ਨਹੀਂ ਸੀਗਾ, ਜਾਂ ਬਾਈ ਚਾਂਸ ਉਹ ਲਾਈਨ ਕਲੀਅਰ ਨਹੀਂ ਸੀ, ਵਟ ਐਵਰ ਦ ਰੀਜ਼ਨਸ ਵਰ। ਤਾਂ ਉਹ ਤੁਹਾਡੀ ਐਪਲੀਕੇਸ਼ਨ ਦੇ ਇੱਕ ਸਰਟਨ ਪੀਰੀਅਡ ਦੇ ਵਿਦਿਨ ਹੀ ਤੁਸੀਂ ਜਿਹੜਾ ਹੈ ਉਸ ਰਿਵਿਊ ਦੀ ਐਪਲੀਕੇਸ਼ਨ ਤੁਸੀਂ ਪਾ ਸਕਦੇ ਹੋ, ਔਰ ਰਿਵਿਊ ਦੀ ਐਪਲੀਕੇਸ਼ਨ ਦੀ ਸੇਮ ਪ੍ਰਾਈਸ ਹੁੰਦੀ ਹੈ ਤੁਹਾਡੀ $200 ਦੀ। ਉਹ ਪਾ ਕੇ ਤੁਸੀਂ ਆਪਣੀ ਐਪਲੀਕੇਸ਼ਨ ਜਿਹੜੀ ਹੈ ਉਹ ਇੱਕ 45 ਡੇਜ਼ ਦਾ ਪੀਰੀਅਡ ਤੁਹਾਨੂੰ ਦਿੰਦੇ ਨੇ, ਫਾਰਮ ਫਿਲ ਕਰਕੇ ਤੁਸੀਂ ਉਹਨਾਂ ਨੂੰ ਭੇਜਣਾ ਹੁੰਦਾ, ਰਿਵਿਊ ਹੋ ਸਕਦੀ ਹੈ ਤੁਹਾਡੀ। ਜੀ ਤੇ ਤਨਵੀ ਜੀ, ਜੇ ਤੁਸੀਂ ਰੈਕਗਨੀਸ਼ਨ ਪ੍ਰਾਇਰ ਜਿਹੜੀ ਲਰਨਿੰਗ ਪ੍ਰੋਸੈਸ ਹੈ ਉਹਦੇ ਬਾਰੇ ਵੀ ਸਾਨੂੰ ਜ਼ਰੂਰ ਥੋੜਾ ਜਿਹਾ ਦੱਸ ਦਿਓ। ਸ਼ਮਾ ਜੀ ਕੀ ਹੁੰਦਾ ਹੈ ਕਿ ਪਹਿਲਾਂ ਤਾਂ ਵੈਸੇ ਕਾਲਜਸ ਸਰਟੀਫਿਕੇਟਸ ਪ੍ਰੋਵਾਈਡ ਕਰਦੇ ਨੇ ਕਿ ਤੁਸੀਂ ਪੜ੍ਹੋ ਔਰ ਤੁਸੀਂ ਸਟਾਰਟ ਮਤਲਬ ਤੁਹਾਡੀ ਕੁਆਲੀਫਿਕੇਸ਼ਨ ਤੁਹਾਡੇ ਹੈਂਡੀ ਆ ਗਈ, ਬਟ ਬਹੁਤ ਕੇਸਿਸ 'ਚ ਕੀ ਹੁੰਦਾ ਹੈ ਕਿ ਐਪਲੀਕੈਂਟ ਫॉर ਐਗਜ਼ਾਮਪਲ ਇੰਡੀਆ ਤੋਂ ਜਾਂ ਇੱਥੇ ਆ ਕੇ ਉਹ ਕੰਟੀਨਿਊਸਲੀ, ਫॉर ਐਗਜ਼ਾਮਪਲ ਮੈਂ ਗਲੇਜ਼ਿੰਗ ਦਾ ਇੱਕ ਕੇਸ ਸੀਗਾ ਵੇਅਰ ਵਾਈਫ ਪੜ੍ਹ ਰਹੇ ਸੀਗੇ, ਹਸਬੈਂਡ ਜਿਹੜੇ ਉਹ ਗਲੇਜ਼ੀਅਰ ਦਾ ਕੰਮ ਕਰ ਰਹੇ ਸੀਗੇ, ਗਲੇਜ਼ੀਅਰ ਜਿਹੜੇ ਸ਼ੀਸ਼ੇ ਵਾਲੇ ਹੁੰਦੇ ਨੇ। ਜੀ ਉਹਨਾਂ ਦੇ ਕੋਲ ਐਕਸਪੀਰੀਅੰਸ ਇੰਨਾ ਜ਼ਿਆਦਾ ਸੀਗਾ ਕਿ ਉਹਨਾਂ ਦੀ ਅਸੈਸਮੈਂਟ ਜਦੋਂ ਅਸੀਂ ਕਰਵਾਈ ਸੀਗੀ ਤਾਂ ਉਹਦੇ 'ਚ ਕੁਆਲੀਫਿਕੇਸ਼ਨ ਦੀ ਲੋੜ ਨਹੀਂ ਪਈ, ਤਾਂ RPL ਦੀ ਬੇਸਿਸ ਤੇ ਉਹਨਾਂ ਦੀ ਜਿਹੜੀ ਹੈ ਪੜ੍ਹਾਈ ਜਿਹੜੀ ਹੈ ਉਹਨਾਂ ਨੇ ਉਹਨੂੰ ਐਕਸਪੀਰੀਅੰਸ ਨੂੰ ਇਕੁਇਵਲੈਂਟ ਮੰਨ ਲਿਆ ਸੀਗਾ। ਬਟ ਜਦੋਂ ਜੌਬ ਰੈਡੀ ਪ੍ਰੋਸੈਸ ਦੀ ਗੱਲ ਕਰਦੇ ਆ, ਜੇ ਤੁਹਾਡੇ ਕੋਲ RPL ਦੀ ਪੜ੍ਹਾਈ ਹੈ, RPL ਦੇ ਬੇਸਿਸ ਤੇ ਤੁਹਾਨੂੰ ਸਰਟੀਫਿਕੇਟ ਮਿਲਿਆ, ਯਾਨੀ ਕਿ ਤੁਹਾਡੇ ਐਕਸਪੀਰੀਅੰਸ ਨੂੰ ਉਹਨਾਂ ਨੇ ਕਿਹਾ ਕਿ ਓਕੇ ਤੁਸੀਂ ਇੰਨਾ ਕੰਮ ਕਰ ਲਿਆ ਕਿ ਹੁਣ ਤੁਸੀਂ ਸਰਟੀਫਿਕੇਟ 3 ਦੇ ਲੈਵਲ ਦੇ ਪੜ੍ਹਾਈ ਤੁਹਾਡੀ ਮੰਨੀ ਜਾਏਗੀ, ਉਹਦੇ ਬੇਸਿਸ ਤੇ ਤੁਸੀਂ ਜੌਬ ਰੈਡੀ ਪ੍ਰੋਗਰਾਮ ਨਹੀਂ ਕਰ ਸਕਦੇ। ਜੌਬ ਰੈਡੀ ਪ੍ਰੋਗਰਾਮ ਸਿਰਫ ਤੁਸੀਂ ਤਾਂ ਕਰ ਸਕਦੇ ਹੋ ਜੇ ਤੁਸੀਂ ਪ੍ਰੋਪਰ ਸਰਟੀਫਿਕੇਟ 3, 4 ਡਿਪਲੋਮਾ ਜੋ ਵੀ ਤੁਹਾਡੀ ਪੜ੍ਹਾਈ ਹੈ ਉਹ ਤੁਸੀਂ ਆਸਟ੍ਰੇਲੀਆ ਦੇ ਵਿੱਚ ਪੜ੍ਹਾਈ ਕੀਤੀ ਹੈ ਸਟੂਡੈਂਟ ਵੀਜ਼ਾ ਹੋਲਡ ਕਰਕੇ। ਰਾਈਟ ਤੇ ਸਾਡੇ ਕੋਲ ਦੇ ਵਿਲ
रावल जी पूछ रहे हैं कि कैन यू प्लीज गिव 408 वीजा कंडीशंस? आई हर्ड इट्स नो फर्दर स्टे कंडीशन ऑन दिस वीजा. Well, they will even, I have heard that. I've never seen it. I should answer it that way. 408 visa, jada COVID stream da. What is happening is a lot of agents are going out and saying कि 408 पे आप लोगों को no further stay लग जाएगा, मत डालो, student visa डाल लो. अब I'll tell you a very simple thing, and शर्मा जी 408 वीजा जेड़ा है कोविड वीजा apparently जिन्हों ਅਸੀਂ ਹੁਣ common language I think I shall speak in Hindi क्योंकि they will would understand Hindi. 408 वीजा जो है वो कोविड स्ट्रीम उसमें इंट्रोड्यूस की गई थी, बट 408 वीजा में एक्चुअली कोई कोविड स्ट्रीम है ही नहीं है. इट इज अ टेम्पररी एक्टिविटी वीजा जो कि दिया जाता है रिलीजियस वर्कर्स को, परफॉर्मर्स को, एक्टर्स को, या फिर स्पोर्ट्समैन को. जैसे कि अभी नोवाक जोकोविच का इतना बड़ा न्यूज में आया था 408 वीजा का. सो दिस वीजा वो जब उनको दिया जाता है तो उसमें नो फर्दर स्टे की कंडीशन लगती है. फॉर एग्जाम्पल आप ये सोच के चले कि कोई सिंगर आए और उनके साथ उनका बैंड है. अब आई थिंक अगर हम इंडिया की बात करें तो हमने पास में बड़े केसेस देखे हुए हैं जहाँ पे सिंगर्स जो है वो लोगों से पैसे लेके उनको दूसरी कंट्रीज में ले जाते थे, वहां छोड़ आते थे. तो इस रीजन की वजह से ऑस्ट्रेलिया नो फर्दर स्टे लगाता है उनका कि भाई तुम्हारा वीजा खत्म हुआ, तुम जिस एक्टिविटी के लिए आए हो, तुम अगर कोई रिलीजियस सेरेमनी के लिए अटेंड करने आए हो तो खत्म करके यू हैव टू गो बैक. तुम स्टूडेंट वीजा नहीं डाल सकते, तुम विजिटर वीजा नहीं डाल सकते. बट कोविड स्ट्रीम में गवर्नमेंट ने ये चीज नहीं इम्प्लीमेंट करी है. कोविड स्ट्रीम में जब आपको 408 वीजा दिया जाता है वो इसलिए दिया जाता है कि जो आप ऑस्ट्रेलिया के वर्कफोर्स में शॉर्टफॉल हुई है, कमी पड़ी हुई है वर्कफोर्स की, उसको आप फुलफिल करें. एंड ऐसे जैसे शर्मा जी वी वर जस्ट टॉकिंग, वी डोंट नो मे बी देयर इज अनदर स्ट्रीम कमिंग. हमारे प्रीमियर को कोविड हो गया है तो वी डोंट नो इफ दैट एक्चुअली गेट्स इम्पैक्टेड एंड एक और स्ट्रीम आ जाती है, देन अगेन कोविड के रिस्ट्रिक्शंस लग जाते हैं, देन दे वोंट हैव वर्कफोर्स कमिंग इन ऑस्ट्रेलिया. सो नो फॉर द स्टे 408 कोविड स्ट्रीम में एटलीस्ट मेरे किसी वीजा में, और टचवुड मैंने जितने वीजा देखे किसी में 408 में कोविड स्ट्रीम में नो फॉर द स्टे नहीं लगा. बट यू हैव टू बी वेरी श्योर यू स्टिल वर्क इन योर नॉमिनेटेड ऑक्यूपेशन या एम्प्लॉयड जो आपने मतलब जिस एम्प्लॉयमेंट के बेस पे आपने काम किया. एम्प्लॉयर चेंज कर सकते हैं, एम्प्लॉयमेंट आपकी उसी के सेक्टर के साथ रहनी चाहिए. दैट्स द मेन थिंग. और तन्वी जी 408 वीजा का प्रोसेसिंग टाइम कितना होता है? समझिए द प्रोसेसिंग टाइम इज एनीवेयर बिटवीन अबाउट 6 months to 8 months आई से. Okay. And Paramjit Singh ji पूछ रहे हैं कि ma'am please suggest if there are any chances for 190 New South Wales with 95 points for computer network and system engineer, more than 8 years experience with the leftover quota in New South Wales in this financial year. Paramjit ji, the experience is very good as long as that is ACS assessed bold letters. ACS से तो assessed है जो थोड़ा experience. The chances are good because I've seen some invitations ਜਿਹੜੇ ਕਿ ਇਹਨਾਂ ਨੇ ਹੁਣ IT ਦੇ sector 'ਚ ਦਿੱਤੇ ਨੇ. Point wise also you're good. So I'm very hopeful this financial year should be something that you could expect your nomination 190 invitation for. आना चाहिए. All right. And Avyas Wasim ji पूछ रहे हैं कि will applying visiting overseas while on bridging 408 affect it outcome, and is it easy to get BVB? Obviously, BBB has never been a problem as long as ਤੁਸੀਂ ਆਪਣੀ ਜਿਹੜੀ ਆ properly application ਪਾਓ, ਤੁਸੀਂ ਆਪਣੀ ticket ਨਾਲ ਲਾਓ, ਆਪਣਾ reason ਦੱਸੋ ਵੀ ਤੁਸੀਂ travel ਕਿਉਂ ਕਰ ਰਹੇ ਹੋ. I would encourage you not to travel while holding a bridging visa for 408. But again, ਜੇ ਤੁਹਾਡੇ ਕੋਲ ਕੋਈ ਇਹ ਜੀ compelling reasons ਨੇ where you really have to go, ਕੋਈ unwell ਹੈ family 'ਚ ਜਾਂ ਕੋਈ ਇਹੋ ਜਿਹਾ circumstance ਹੈ that you cannot avoid travel, no problems, you can go. And Till अपना पंजाबी पूछ रहे हैं कि I'm working as a motel manager more than 2 years living and working since May 2018. 75 points in stream 1. Is there any possibility to get 491 invitation in New South Wales Riverina? But my town is in RD Murray, but I'll have 3 years full-time working experience after May 2022. very likely आना चाहिए थोड़ा. थोड़ी ओवरऑल प्रोफाइल अच्छी है as long as थोड़े कोल पेपर वर्क है सारा प्रूव करने ਲਈ you should definitely get an invite. Thank you जी. And Abdul Aziz जी पूछ रहे हैं कि ma'am I'm from India, I'm pursuing a bachelor's, my elder brother is citizen in Australia and I want to apply for visitor visa subclass 600 family sponsor stream. What are the important documents to attach with my profile, and I want to know detailed information regarding subclass 115 remaining relative visas. Okay,
First of all, Abdul, what is your reason to visit Australia? I mean, there are obviously different. You just want to come visit your family, that's fine. Then you can go for family sponsor stream. कोई problem नहीं है. But if you are coming here to see if you want to basically eventually start studying in Australia, then family stream is not the right stream for you. Reason is family stream in most of the scenario will get a no further stay, and that will defy your purpose of coming and visiting Australia if you were to look for options in studying, PR, जो भी है आपका reason है. In regards with the documents, you obviously have to always and always and always attach as many documents as you can possibly do to prove that you have better reasons to go back to India than staying back in Australia. Your employment, your family, if you're married, your property, immovable property, not just gold, not just car, not just your motor vehicles, immovable property. So these are the things that you should show. अगर business वगैरह है वो. And I think the last question was a detailed information regarding remaining relative visa. So I don't think we have enough time to talk in detail about remaining relative, but to give you a gist, remaining relative visa is usually offered to Ona Lokanu. Those people will get that, where you don't have any other family member remaining in India, and you only, for example, in many cases, what happens is that अनफॉर्चुनेटली पूरी फैमिली जो है वो सरवाइव नहीं करती किसी भी एक्सीडेंट में या किसी भी रीजन करके, पर एक भाई बहन कोई somebody stays, that person can be considered a remaining relative, या उनका कोई बच्चा रह गया छोटा वो चल जाता है. But if you think that you have parents over there, you have sisters, siblings, anybody, don't qualify for remaining relative visa. ਸੋ ਆਈ ਥਿੰਕ ਕਿ ਸਾਨੂੰ ਇੱਕ ਦਿਨ ਇਸ ਵੀਜ਼ਾ ਦੇ ਉੱਪਰ ਸੈਸ਼ਨ ਜ਼ਰੂਰ ਕਰਨਾ ਚਾਹੀਦਾ. ਮੇਬੀ ਹੋਰ ਕਈ ਲੋਕਾਂ ਨੂੰ ਵੀ ਇਹਦੇ ਬਾਰੇ ਇਨਫੋਰਮੇਸ਼ਨ ਜ਼ਰੂਰੀ ਚਾਹੁੰਦੇ ਹੋਣਗੇ. ਹਾਂਜੀ, ਤੇ ਸੰਦੀਪ ਜੀ ਪੁੱਛ ਰਹੇ ਨੇ, ਸੰਦੀਪ ਦਈਆ ਜੀ, ਕਿ ਐਨੀ ਚਾਂਸ ਆਫ for offshore to get 190 pharmacists assessed caps cleared 90 points, need only 190. Well, Sandeep, I need to see which pharmacy occupation have you got your assessments, retail, hospital, whichever pharmacist, industrial pharmacist. So, पहला तो तुसी वो दसो. I think 190 is good. You should keep an eye out for Northern Territory when they open for offshore. New South Wales, 190 chances could be good. South Australia ਦੇ chances भी ठीक ने, and Tasmania ਦੇ chances भी ठीक ਨੇ. आ चार states ਦੇ ਵੱਲ ਤੁਸੀਂ ਧਿਆਨ ਰੱਖਿਓ. But 190 ਤੁਹਾਨੂੰ New South Wales or New South Wales majorly, but possibly South Australia also. ਹਸਨਵਾਜ਼ ਜੀ ਪੁੱਛ ਰਹੇ ਸੀਗੇ ਆਪਣੇ ਆਈ ਥਿੰਕ ਸਪਾਊਸ ਬਾਰੇ, ਵੀਜ਼ਾ ਬਾਰੇ. ਉਹਨਾਂ ਨੇ ਅੱਗੋਂ ਹੋਰ ਐਕਸਪਲੇਨੇਸ਼ਨ ਥੋੜੀ ਜਿਹੀ ਦਿੱਤੀ ਆ. ਕਹਿੰਦੇ ਕਿ one more question please, as you said I should apply my wife's dependent visa after getting my student visa, so how long it normally takes to get response on dependent visa? If it will be taking longer than expected, so can I withdraw her dependent visa and go for her student visa? Is it possible? Because ultimately I want to go on her dependent visa once she will be here, by getting her enrolled in masters in physiotherapy in February March 2023 intake. Hasan ji, ਜੇ ਤੁਸੀਂ ਆਪਣੇ ਵਾਈਫ ਦੇ ਇਵੈਂਚੁਅਲੀ ਵੀਜ਼ਾ ਤੇ ਜਾਣਾ ਚਾਹੁੰਦੇ ਹੋ, then I think don't get her on a dependent visa, because ਅਗਰ ਜੇ ਉਹਨਾਂ ਦਾ ਵੀਜ਼ਾ ਰਿਫਿਊਜ਼ ਹੋ ਜਾਂਦਾ ਡਿਪੈਂਡੈਂਟ ਵੀਜ਼ਾ, ਜਿਹਦੇ ਚਾਂਸਸ ਹੋ ਸਕਦੇ ਨੇ, ਅਗੇਨ ਟ੍ਰੈਂਡ ਤੇ ਡਿਪੈਂਡ ਕਰਦਾ, ਬਟ ਲਾਈਕਲੀਹੁਡਸ ਕੁਡ ਬੀ ਦੈਟ ਸ਼ੀ ਮੇ ਗੈਟ ਅ ਵੀਜ਼ਾ ਰਿਫਿਊਜ਼ਲ, ਤਾਂ ਫਿਰ ਉਹਨਾਂ ਦਾ ਸਟੂਡੈਂਟ ਵੀਜ਼ਾ ਵੀ ਲੱਗਣਾ ਔਖਾ ਹੋਏਗਾ. then don't go for a dependent, ਸਿੱਧਾ ਉਹਨਾਂ ਦਾ ਸਟੂਡੈਂਟ ਵੀਜ਼ਾ ਹੀ ਪਾਓ, and that should be better. Make sure ਕਿ ਅੱਛੀ ਯੂਨੀਵਰਸਿਟੀ ਜਿਹੜੀ ਬੈਟਰ ਬੈਸਟ ਟੌਪ ਯੂਨੀਵਰਸਿਟੀਜ਼ ਦੇ ਵਿੱਚ ਡਾਇਰੈਕਟਲੀ ਉਹਨਾਂ ਦੀ ਐਡਮਿਸ਼ਨ ਕਰਵਾਓ, ਕਿਉਂਕਿ ਉਹਨਾਂ ਦੇ ਵਿੱਚ ਵੀਜ਼ਾ ਆਉਣ ਦੇ ਸਕੋਪ ਉਨੇ ਹੀ ਸਟਰੋਂਗ ਹੋ ਜਾਂਦੇ ਨੇ. and then you can when she's here, ਫਿਰ ਡਿਪੈਂਡ ਕਰਦਾ ਤੁਸੀਂ ਕਿਹੜੀ ਸਟੇਜ ਤੇ ਹੋ. ਤੁਸੀਂ ਡੈਫੀਨਿਟਲੀ ਡਿਪੈਂਡੈਂਟ ਤੇ ਜਾ ਸਕਦੇ ਹੋ. ਡਿਪੈਂਡੈਂਟ ਵੀਜ਼ਾ ਜਿਹੜਾ ਹੈ it can take anywhere between 3 months to 12 months to be granted. ਸੋ ਜੇ ਤੁਸੀਂ ਸਟੂਡੈਂਟ ਵੀਜ਼ਾ ਤੇ ਜਾ ਚੁੱਕੇ ਹੋ ਔਰ ਤੁਹਾਡਾ ਸਟੂਡੈਂਟ ਵੀਜ਼ਾ 2 ਸਾਲਾਂ ਦਾ ਹੈ, ਔਰ ਬਾਅਦ ਚ ਤੁਹਾਡੇ ਵਾਈਫ ਇੱਥੇ ਆ ਜਾਂਦੇ ਨੇ ਔਨ ਹਰ ਸਟੂਡੈਂਟ ਵੀਜ਼ਾ, ਤੁਸੀਂ ਡਿਪੈਂਡੈਂਟ ਤੇ ਜਾਣਾ ਚਾਹੁੰਦੇ ਹੋ, ਜਦ ਤੱਕ ਤੁਹਾਡਾ ਡਿਪੈਂਡੈਂਟ ਅਪਰੂਵ ਨਹੀਂ ਹੁੰਦਾ, ਯੂ ਆਰ ਓਬਲੀਗੇਟਡ ਟੂ ਫੋਲੋ ਯੋਰ ਸਟੂਡੈਂਟ ਵੀਜ਼ਾ ਕੰਡੀਸ਼ਨਸ. ਮਤਲਬ ਪੜ੍ਹਨਾ ਪੈਣਾ ਔਰ ਵਰਕ ਰਿਸਟ੍ਰਿਕਸ਼ਨਸ ਜੇ ਹੈ ਤਾਂ ਉਹ ਫੋਲੋ ਕਰਨੇ ਪੈਣੇ. ਜੀ, ਤੇ ਤਨਵੀ ਜੀ, ਤੁਹਾਡੇ ਕੋਲ ਕੀ ਨਿਊਜ਼ ਆ ਰਹੀ ਹੈ ਕਿ ਹੁਣ ਸਟੂਡੈਂਟ ਵੀਜ਼ਾਸ ਜਿਹੜੇ ਨੇ ਉਹ ਗ੍ਰਾਂਟ ਹੋ ਰਹੇ ਨੇ ਓਵਰਸੀਜ਼ ਤੋਂ, ਆਫਸ਼ੋਰ ਤੋਂ, ਤੇ ਕੀ ਸਟੂਡੈਂਟਸ ਹੁਣ ਆ ਰਹੇ ਨੇ? ਸਟੂਡੈਂਟ ਵੀਜ਼ਾਸ ਗ੍ਰਾਂਟ ਹੋ ਰਹੇ ਨੇ ਡੈਫੀਨਿਟਲੀ. देयर वाज अ लिटिल विंडो ਜਿਹਦੇ ਚ ਥੋੜਾ ਜਿਹਾ ਫਿਰ ਬੰਦ ਹੋ ਗਿਆ ਸੀਗਾ ਟਰੈਵਲ,
not particularly because of COVID, but there were other, like I think flight reasons karke and all, travel de karke. But student visas grant ho rahe ne. Unfortunately for Australia, जिन्ना number usually ਹੁੰਦਾ ਸੀਗਾ ਉਹਨਾਂ number ਨਹੀਂ ਦੇਖਿਆ ਜਾ ਰਿਹਾ, but still they are going very very carefully. ਉਹ ਹਰ student visa ਨੂੰ approve ਨਹੀਂ ਕਰ ਰਹੇ ਨੇ. They have to obviously see if the profile is genuine or not. So ਅੱਛੀ university ਦੇ ਵਿੱਚ admission ਲੈਣਾ ਬਹੁਤ ਜ਼ਰੂਰੀ ਹੈ. ਰਿਲੇਟਡ ਕੋਰਸ ਦੇ ਵਿੱਚ ਐਡਮਿਸ਼ਨ ਲੈਣਾ ਬਹੁਤ ਜ਼ਰੂਰੀ ਹੈ. ਜੇ ਤੁਸੀਂ ਫॉर ਐਗਜ਼ਾਮਪਲ ਤੁਸੀਂ ਬੀਕਾਮ ਪੜ੍ਹੀ ਹੋਈ ਹੈ ਔਰ ਤੁਸੀਂ ਕਹੋ ਮੈਂ ਮਾਸਟਰਸ ਆਫ ਨਰਸਿੰਗ ਪੜ੍ਹਨ ਆ ਜਾਵਾਂ, ਯੂ ਵੋਂਟ ਗੈਟ ਅ ਵੀਜ਼ਾ ਫॉर ਇਟ. ਪਹਿਲਾਂ ਤਾਂ ਐਡਮਿਸ਼ਨ ਨਹੀਂ ਮਿਲਣੀ, ਫਿਰ ਵੀਜ਼ਾ ਨਹੀਂ ਮਿਲਣਾ. ਸੋ ਮੇਕ ਸ਼ੋਰ ਕਿ ਤੁਸੀਂ ਕੰਟੀਨਿਊਟੀ ਦੇ ਵਿੱਚ ਆਓ, ਇੰਗਲਿਸ਼ ਦੇ ਵਿੱਚ ਅੱਛਾ ਸਕੋਰ ਲੈ ਕੇ ਆਓ ਤਾਂ ਕਿ ਅੱਛੀ ਯੂਨੀਵਰਸਿਟੀ 'ਚ ਐਡਮਿਸ਼ਨ ਮਿਲੇ. ਬਟ ਆਈ ਥਿੰਕ ਐਟ ਦੀ ਐਂਡ ਆਫ ਦ ਡੇ ਜੋ ਮੈਂ ਸਸਪੈਕਟ ਕਰ ਰਹੀ ਹਾਂ, ਜਿਹੜੀ ਇੰਨੇ ਸਾਰੇ ਇਨਸੈਂਟਿਵ ਗਵਰਨਮੈਂਟਸ ਦੇ ਰਹੀ ਹੈ, ਐਂਡ ਤੁਸੀਂ ਆਈ ਥਿੰਕ ਅਗਰੀ ਕਰੋਗੇ, ਦੇਵ ਨੈਵਰ ਬੀਨ ਸੋ ਜੈਨਰਸ ਇਨ ਟਰਮਸ ਆਫ ਸਟੂਡੈਂਟ ਵੀਜ਼ਾ ਦੇ ਵਾਲਿਆਂ ਨੂੰ ਫੁੱਲ ਵਰਕ ਰਾਈਟਸ ਦੇਣਾ, ਸਟੂਡੈਂਟ ਵੀਜ਼ਾ ਫੀ ਵਾਪਸ ਕਰਨਾ, ਕੋਵਿਡ ਵੀਜ਼ਾ ਫ੍ਰੀ ਲਾਣਾ, ਥੀਸ ਕਾਈਂਡ ਆਫ ਥਿੰਗਸ. ਸੋ ਦਿਸ ਕਲੀਅਰਲੀ ਸ਼ੋਜ਼ ਵੀ ਇਹਨਾਂ ਕੋਲ ਸਟੂਡੈਂਟ ਆ ਹੀ ਨਹੀਂ ਰਿਹਾ. ਜਿਸ ਤਰ੍ਹਾਂ ਤੁਸੀਂ ਕਿਹਾ ਕਿ ਗੁੱਡ ਯੂਨੀਵਰਸਿਟੀ ਦੇ ਵਿੱਚ ਐਨਰੋਲ ਕਰਵਾਓ, ਤੇ ਜਿਹੜੇ ਛੋਟੇ ਛੋਟੇ ਕਾਲਜਿਸ ਜਿਹੜੇ ਖੁੱਲ੍ਹੇ ਹੋਏ ਨੇ ਤੇ ਉਹਨਾਂ ਦੇ ਵਿੱਚ ਐਡਮਿਸ਼ਨ ਲੈਣ ਦੇ ਤੁਹਾਡੇ ਕੀ ਵਿਚਾਰ ਹੈ ਕਿ ਉਹਦੇ ਵਿੱਚ ਐਡਮਿਸ਼ਨ ਲਈ ਜਾਵੇ ਜਾਂ ਨਹੀਂ? ਸ਼ਮਿਲ, ਡਿਪੈਂਡ ਕਰਦਾ ਕਿ ਤੁਸੀਂ ਕਿਹੜਾ ਕੋਰਸ ਪੜ੍ਹਨਾ ਚਾਹ ਰਹੇ ਹੋ, ਤੁਸੀਂ ਕਿਹੜੇ ਵੀਜ਼ਾ ਤੇ ਹੋ. ਤੁਸੀਂ ਓਵਰਸੀਜ਼ ਤੋਂ ਜੇ ਤੁਸੀਂ ਉਹਨਾਂ ਕਾਲਜਿਸ 'ਚ ਜਾਓਗੇ ਤਾਂ ਆਪਣੀ ਜਿਹੜੀ ਕੰਟਰੀਜ਼ ਨੇ ਉਹਨਾਂ ਦੇ ਲੈਵਲ ਜਿਹੜੇ ਨੇ ਉਹ ਲੋ ਨੇ. ਜਿੱਦਾਂ ਜੇ ਲੈਵਲ 3 ਦੇ ਵਿੱਚ ਆਪਣੀ ਕੰਟਰੀਜ਼ ਆਉਂਦੀਆਂ ਨੇ, ਇੰਡੀਆ ਪਰਟੀਕੁਲਰਲੀ, ਔਰ ਤੁਸੀਂ ਕਿਸੇ ਛੋਟੇ ਕਾਲਜ ਨੂੰ ਅਪਰੋਚ ਕਰੋਗੇ ਤੇ ਗਵਰਨਮੈਂਟਸ ਗੋਨਾ ਫਾਈਂਡ ਇਟ ਟੂ ਬੀ ਬੇਸਿਕਲੀ ਨਾਟ, ਜਿਹਨੂੰ ਕਹਿੰਦੇ ਆਪਾਂ ਜੈਨੂਇਨ ਟੈਂਪਰੇਰੀ ਐਂਟਰੈਂਟ ਨਹੀਂ, ਦੇ ਵੋਂਟ ਫਾਈਂਡ ਯੂ ਟੂ ਬੀ ਅ ਜੈਨੂਇਨ ਟੈਂਪਰੇਰੀ ਐਂਟਰੈਂਟ. ਬਟ ਇਹ ਜਿਹੜੇ ਛੋਟੇ ਕਾਲਜਿਸ ਨੇ ਸ਼ਮਾ ਜੀ, ਆਈ ਥਿੰਕ ਜੇ ਮੈਂ ਤੁਹਾਨੂੰ ਇੱਕ ਸਿੰਪਲ ਬੇਸਿਕ ਐਗਜ਼ਾਮਪਲ ਦੱਸਾਂ ਤਾਂ ਜਿਹੜੀ ਕੰਟਰੀਜ਼ ਫॉर ਐਗਜ਼ਾਮਪਲ ਸਾਊਥ ਅਮਰੀਕਨ ਕੰਟਰੀਜ਼ ਨੇ, ਚਿਲੀ ਹੋ ਗਈ ਜਾਂ ਆਲ ਦੀ ਅਦਰ ਕੰਟਰੀਜ਼ ਆਊਟ ਦੇयर, ਉਹਨਾਂ ਕੰਟਰੀਜ਼ ਤੋਂ ਇਹਨਾਂ ਕਾਲਜਿਸ ਦੇ ਵਿੱਚ ਡਾਇਰੈਕਟਲੀ ਐਡਮਿਸ਼ਨਸ ਕੋਲੰਬੀਆ ਐਂਡ ਆਲ ਮਿਲ ਜਾਂਦੇ ਨੇ, ਕਿਉਂਕਿ ਉਹ ਛੋਟੇ ਮੋਟੇ ਕੋਰਸਿਸ ਵੀ ਕਰਨਾ ਆਉਣ ਤਾਂ ਚੱਲਦਾ ਹੈ, ਇੰਗਲਿਸ਼ ਕੋਰਸ ਐਟਸੈਟਰਾ. ਜੇ ਤੁਸੀਂ ਆਸਟ੍ਰੇਲੀਆ ਦੇ ਵਿੱਚ ਪੜ੍ਹ ਰਹੇ ਹੋ ਫॉर एग्जांपल मास्टर्स, आई थिंक इट्स वर्थ मेंशनिंग कि बहुत सारे स्टूडेंट ਹੁਣ ਮੇਰੀ ਆਪਣੀ ਸਟਾਫ ਦੀ ਮੈਂ ਗੱਲ ਦੱਸਦੀ ਹਾਂ, ਸ਼ੀ ਕੇਮ ਟੂ ਆਸਟ੍ਰੇਲੀਆ ਰੀਸੈਂਟਲੀ, ਮਾਸਟਰਸ ਦੇ ਵਿੱਚ ਆਈ ਸੀ, ਲਾਈਕ ਮੈਡਮ ਮੈਨੂੰ ਕਿਸੇ ਨੇ ਕਿਹਾ ਸੀਗਾ ਕਿ ਉੱਥੇ ਜਾ ਕੇ ਮਾਸਟਰ ਛੱਡਦੀ ਔਰ ਕੁਕਰੀ ਲੈ ਲਈ. a lot of times people want to do that ਕਿਉਂਕਿ ਛੋਟੇ ਕਾਲਜਸ ਸਸਤੇ ਕੋਰਸਸ ਪ੍ਰੋਵਾਈਡ ਕਰਦੇ ਨੇ. ਇਟਸ ਅ ਬਿਗ ਬਲੰਡਰ that students will make. So ਜੇ ਤੁਸੀਂ ਇਹ ਜਿਹਾ ਕੁਝ ਕਰਨਾ ਚਾਹੁੰਦੇ ਹੋ, ਤੁਸੀਂ ਕੁਕਰੀ ਪੜ੍ਹਨਾ ਚਾਹੁੰਦੇ ਹੋ, ਮਾਸਟਰਸ ਨਾ ਛੱਡੋ, ਉਹਦੇ ਨਾਲ ਨਾਲ ਕਿਸੇ ਛੋਟੇ ਕਾਲਜ 'ਚ ਤੁਸੀਂ ਐਡਮਿਸ਼ਨ ਲੈ ਕੇ ਕੋਈ ਟ੍ਰੇਡ ਕੋਰਸ ਜਾਂ ਕੋਈ ਹੋਰ ਕੋਰਸ, ਕੋਈ ਚਾਈਲਡ ਕੇਅਰ, ਵਟਐਵਰ ਯੂ ਵਾਂਟ ਟੂ ਡੂ, ਤੁਸੀਂ ਕਰਨਾ ਚਾਹੁੰਦੇ ਹੋ ਕਰ ਲਓ, ਕੋਈ ਪ੍ਰੋਬਲਮ ਨਹੀਂ. ਬਟ ਯੂਰ ਮੇਜਰ ਕੋਰਸ, ਯੂਰ ਪ੍ਰਿੰਸੀਪਲ ਕੋਰਸ ਸ਼ੁੱਡ ਨਾਟ ਬੀ ਇੰਪੈਕਟਡ. ਉਹ ਯੂਨੀਵਰਸਿਟੀ ਨਾਲ ਹੀ ਕਰਕੇ ਫਾਇਦਾ ਹੈ. ਜੀ, ਨਿਰਮਲ ਕੌਰ ਕੋਟਲਾ ਜੀ ਪੁੱਛ ਰਹੇ ਨੇ ਕਿ ਮੈਂ ਕਵਿਤਰੀ ਦੇ ਤੌਰ ਤੇ ਆਪਣਾ ਵੀਜ਼ਾ ਕਿਵੇਂ ਲਵਾ ਸਕਦੀ ਹਾਂ? ਨਿਰਮਲ ਜੀ, ਇਹਦੇ 'ਚ ਬੜੀ ਸਾਰੀਆਂ ਚੀਜ਼ਾਂ ਨੇ. ਜੇ ਤੁਸੀਂ ਸਿਰਫ ਕੋਈ ਇੱਥੇ ਇਵੈਂਟ ਕਰਨ ਆ ਰਹੇ ਹੋ ਫॉर ਐਗਜ਼ਾਮਪਲ, ਤਾਂ ਆਰਗੇਨਾਈਜੇਸ਼ਨ ਤੇ ਡਿਪੈਂਡ ਕਰਦਾ ਕਿ ਹੁਣੀ ਮੈਂ ਰੀਸੈਂਟਲੀ ਵਰਕਿੰਗ ਔਨ ਇੱਕ ਜਥੇ ਦੀ ਪ੍ਰੋਫਾਈਲ ਤੇ ਵਰਕ ਕਰੀ, ਉਹਨਾਂ ਦਾ 408 ਵੀਜ਼ਾ ਤੇ. ਉਹਨਾਂ ਦਾ ਇਹ ਹੈ ਕਿ ਦੇਰ ਇਜ਼ ਐਨ ਆਰਗੇਨਾਈਜੇਸ਼ਨ ਜਿਹੜੀ ਉਹਨਾਂ ਨੂੰ ਟੈਕਨੀਕਲੀ ਸਪਾਂਸਰ ਕਰਦੀ ਹੈ, ਉਹਨਾਂ ਦੇ ਜਿਹੜੇ ਪ੍ਰੋਗਰਾਮਸ ਨੇ ਉਹ ਅਲੱਗ-ਅਲੱਗ ਸਟੇਟਸ ਦੇ ਵਿੱਚ ਹੁੰਦੇ ਨੇ. ਸੋ ਜੇ ਇਹੋ ਜਿਹੀ ਕੋਈ ਚੀਜ਼ ਹੈ ਤੁਸੀਂ ਉਹਦੇ ਥਰੂ ਆ ਸਕਦੇ ਹੋ. ਬਟ ਜੇ ਤੁਸੀਂ PR ਦੇ ਪੱਖੋਂ ਸੋਚ ਰਹੇ ਹੋ ਤਾਂ ਦੇਰ ਆਰ ਲੋਟ ਆਫ ਅਦਰ ਥਿੰਗਸ. ਤੁਹਾਡੀ ਏਜ ਕਿੰਨੀ ਹੈ, ਤੁਸੀਂ ਕਿੰਨੇ ਕੁ ਪ੍ਰੋਫਾਊਂਡ ਹੋ ਆਪਣੇ ਫੀਲਡ ਦੇ ਵਿੱਚ, ਕਿੰਨੇ ਵਰਲਡਲੀ ਲਾਈਕ ਗਲੋਬਲੀ ਰੈਕਗਨਾਈਜ਼ਡ ਹੋ, ਬਹੁਤ ਸਾਰੀਆਂ ਫੈਕਟਰਸ ਮੈਟਰ ਕਰਦੇ ਨੇ. ਬਟ ਮੋਰਲੈਸ ਤੁਸੀਂ ਇਹ ਸੋਚ ਕੇ ਚਲੋ 45 ਪ੍ਰੀਟੀ ਮਚ ਸਟਾਪ ਫॉर PR. ਜਿਹੜੀ PR ਵਾਈਜ਼ ਤੁਸੀਂ ਚਾਂਸਸ ਆਲਮੋਸਟ ਗਵਾ ਦਿੰਦੇ ਹੋ, 45 ਕ੍ਰਾਸ ਕਰ ਦਿੰਦੇ ਹੋ. ਸੋ ਟੈਂਪਰੇਰੀ ਵਾਈਜ਼ ਠੀਕ ਹੈ, ਬਟ ਪਰਮਾਨੈਂਟ ਵਾਈਜ਼ ਥੋੜਾ ਮੁਸ਼ਕਿਲ ਹੋਏਗਾ. ਹਾਂ, ਕਿ ਜੇ ਕੋਈ ਇੱਥੇ ਕਵੀ ਸੰਮੇਲਨ ਕਰਵਾ ਰਿਹਾ ਹੈ ਤੇ ਉਹਨਾਂ ਨੂੰ ਸਪਾਂਸਰਸ਼ਿਪ ਭੇਜ ਸਕਦੇ ਆ, ਤੇ ਉਹ ਮਤਲਬ ਕਿ ਥੋੜੇ ਸਮੇਂ ਵਾਸਤੇ ਇੱਥੇ ਐਜ਼ ਅ ਵਿਜ਼ਟਰ ਆ ਸਕਦੇ ਨੇ. ਤੇ ਉਹਦੇ ਵਾਸਤੇ ਇਹਨਾਂ ਨੂੰ ਕੋਈ ਵੀ ਆਪਣਾ ਉੱਥੋਂ ਦੀ ਕੋਈ ਪ੍ਰਾਪਰਟੀ ਨਹੀਂ ਸ਼ੋ ਕਰਨੀ ਪਏਗੀ, ਕੋਈ ਸਭ ਕਰਨਾ ਪੈਂਦਾ ਸ਼ਮਾ ਜੀ. ਅੱਛਾ, ਦੇਖੋ ਜਦੋਂ ਤੁਸੀਂ ਟੈਂਪਰੇਰੀ, ਦੇਖੋ ਵਿਜ਼ਿਟਰ ਵੀਜ਼ਾ ਔਰ ਟੈਂਪਰੇਰੀ ਵਰਕ ਐਕਟੀਵਿਟੀ ਵੀਜ਼ਾ ਦੇ ਵਿੱਚ ਫਰਕ ਹੈ. ਵਿਜ਼ਿਟਰ ਵੀਜ਼ਾ ਮੀਨਸ ਨੋ ਵਰਕ ਐਟ ਆਲ, ਕੋਈ ਕੰਮ ਨਹੀਂ ਕਰ ਸਕਦੇ, ਵੋਲੰਟੀਅਰ ਵੀ ਨਹੀਂ ਕਰ ਸਕਦੇ ਤੁਸੀਂ ਕੰਮ. ਪਰ ਜੇ ਤੁਸੀਂ ਜਿੱਦਾਂ ਕਵੀ ਸੰਮੇਲਨ ਦੀ ਆਪਾਂ ਗੱਲ ਕਰ ਰਹੇ ਹਾਂ, ਉਹਦੇ ਵਿੱਚ ਬਿਕੋਜ਼ ਉਹਨਾਂ ਦੇ ਪ੍ਰੋਗਰਾਮਸ ਹੋਣਗੇ, ਆਈ ਡੋਨਟ ਨੋ ਇਫ ਦੇ ਵਿਲ ਬੀ ਪੇਡ ਔਰ ਨਾਟ, ਬਟ ਬੇਸਿਕਲੀ ਉਹ ਇੱਥੇ ਆ ਕੇ ਆਪਣੀ ਜਿਹੜਾ ਉਹ ਇੱਕ ਟੈਕਨੀਕਲੀ ਇੱਕ ਤਰੀਕੇ ਕੰਮ ਕਰ ਰਹੇ ਨੇ, ਚਾਹੇ ਵੋਲੰਟੀਅਰ ਹੀ ਕਰ ਰਹੇ ਨੇ. ਸੋ 408 ਵੀਜ਼ਾ ਕੈਟੇਗਰੀ ਦੇ ਅੰਡਰ ਆਉਣਗੇ. ਔਰ ਉਹਦੇ ਲਈ ਵੀ ਉਹਨਾਂ ਨੂੰ ਓਨਾ ਹੀ ਸਟਰੋਂਗ ਰੀਜ਼ਨ ਵਾਪਸ ਜਾਣ ਦਾ ਦਿਖਾਣਾ ਪਏਗਾ, ਜਿੰਨਾ ਕਿ ਇੱਕ ਵਿਜ਼ਟਰ ਵੀਜ਼ਾ ਲਈ ਦਿਖਾਣਾ ਪੈਂਦਾ ਕਿ ਉਹਨਾਂ ਕੋਲ ਫੈਮਿਲੀ ਉੱਥੇ ਵੇਟ ਕਰ ਰਹੀ ਹੈ, ਜਾਂ ਸ਼ੀ ਗॉट ਸਮ ਬਿਜ਼ਨਸ, ਕੋਈ ਜੌਬ ਹੈ, ਪ੍ਰੋਪਰਟੀ ਹੈ, ਉਹ ਸਾਰੀਆਂ ਚੀਜ਼ਾਂ ਦਿਖਾਣੀਆਂ ਪੈਣੀਆਂ.
ਹਾਂਜੀ, ਉਹ ਕਹਿ ਰਹੇ ਕਿ ਉਹਨਾਂ ਕੋਲ ਉੱਥੇ ਸਰਕਾਰੀ ਜੌਬ ਹੈ ਤੇ 52 ਸਾਲ ਦੀ ਉਮਰ ਹੈ ਉਹਨਾਂ ਦੀ, ਤੇ ਇਸ ਟਾਈਮ ਤੇ ਉਹ आई ਜੌਬ थिंक ਕਰ ਰਹੇ फिर ਨੇ। डिपेंडिंग ऑन जेडी ऑर्गेनाइजेशन या जेड़ा ग्रुप जे एजा कोई दे आर प्लानिंग सम शो कोई प्रोग्राम या कुछ एजा सम्मेलन ਉਹ प्लान कर रहे ने फिर डेफिनेटली हो सकता है, बट ਤੁਸੀਂ थोड़ा ट्राई करो कि इफ यू वांट टू कम ऑन दैट फेस ਤਾਂ ਤੁਸੀਂ YouTube ਤੇ ਜਾਂ ਸੋਸ਼ਲ ਮੀਡੀਆ ਤੇ ਥੋੜਾ ਥੋੜਾ ਆਪਣਾ ਸ਼ੇਅਰ ਕਰਦੇ ਰਹੋ ਇਹ ਸਾਰੀਆਂ ਚੀਜ਼ਾਂ, ਤਾਂ ਕਿ ਇੱਕ ਪ੍ਰੋਫਾਈਲ ਤੁਹਾਡੀ ਡਿਵੈਲਪ ਹੁੰਦੀ ਰਹੇ, ਜਨਰੇਟ ਹੁੰਦੀ ਰਹੇ, ਕ੍ਰੀਏਟ ਹੁੰਦੀ ਰਹੇ, ਜਿਹਦੇ ਕਰਕੇ ਗਵਰਨਮੈਂਟ ਨੂੰ ਤੁਸੀਂ ਲੇਟਰ ਔਨ ਦਿਖਾ ਸਕੋ ਕਿ ਆਈ ਐਮ ਨਾਟ ਜਸਟ ਗੈਟਿੰਗ ਅ ਵੀਜ਼ਾ ਫॉर ਦਿਸ, ਹੁਣੀ ਮੈਂ ਇੱਕਦਮ ਕਵੀ ਬਣ ਗਈ ਆ, ਮੇਰੀ ਤਾਂ ਹਿਸਟਰੀ ਇਹੀ ਹੈ that I've been doing these things for a while. ਓਕੇ, ਤੇ ਐਸ਼ ਜੀ ਪੁੱਛ ਰਹੇ ਨੇ ਕਿ अर्ਲੀ ਚਾਈਲਡਹੁੱਡ ਟੀਚਰ ਵਿਕਟੋਰੀਆ 190 at 80 points, any hope? Ash, 80 is low, 491 probably stronger chance, but ਜੇ ਤੁਸੀਂ 80 points ਦੀ ਗੱਲ ਕਰਦੇ ਹੋ probably ਇਸ financial year ਚ ਨਾ ਬਣੇ ਗੱਲ, because a lot of people are sitting with 85 points already and 90 of course. ਜੀ, So maybe try ਤੇ New South Wales if you have an opportunity to move. ਤਨਵੀ ਜੀ ਸਮਾਂ ਕਾਫੀ ਹੋ ਗਿਆ ਤੇ ਮੈਨੂੰ ਲੱਗਦਾ ਕਿ ਹੋਰ ਇਜਾਜ਼ਤ ਨਹੀਂ ਦੇ ਰਿਹਾ, ਤੇ ਅਸੀਂ 15 ਦਿਨਾਂ ਲਈ ਆਪਣੇ ਸਰੋਤਿਆਂ ਕੋਲੋਂ ਇਜਾਜ਼ਤ ਚਾਹੁੰਦੇ ਹਾਂ, ਤੇ 15 ਦਿਨਾਂ ਬਾਅਦ ਫਿਰ ਅਸੀਂ ਨਵੇਂ ਸਵਾਲਾਂ ਦੇ ਨਾਲ ਤੇ ਨਵੇਂ ਟੌਪਿਕ ਦੇ ਨਾਲ ਹਾਜ਼ਰ ਹੋਵਾਂਗੇ। ਬਹੁਤ ਬਹੁਤ ਧੰਨਵਾਦ ਤੁਹਾਡਾ। ਥੈਂਕ ਯੂ ਜੀ। ਥੈਂਕ ਯੂ। ਹਾਂਜੀ, ਸੋ ਇਹ ਸਨ ਜੀ ਤਨਵੀ ਦੱਤ ਫਰੋਮ GNT ਮਾਈਗ੍ਰੇਸ਼ਨ, ਜਿਨ੍ਹਾਂ ਨੇ ਤੁਹਾਡੇ ਸਵਾਲਾਂ ਦੇ ਦਿੱਤੇ ਜਵਾਬ, ਤੇ ਨਾਲ ਦੀ ਨਾਲ ਹੀ ਉਹਨਾਂ ਨੇ ਜਿਹੜਾ ਸਟੇਟ ਨੋਮੀਨੇਸ਼ਨਸ ਬਾਰੇ ਵੀ ਇਨਫੋਰਮੇਸ਼ਨ ਦਿੱਤੀ ਤੇ ਬਿਜ਼ਨਸ ਵੀਜ਼ਾ ਬਾਰੇ ਵੀ। ਪਰ ਜੇ ਤੁਹਾਡੇ ਕੋਲ ਹੋਰ ਵੀ ਸਵਾਲ ਨੇ, ਤੁਸੀਂ ਆਪਣੀ ਫਾਈਲ ਡਿਸਕਸ ਕਰਨੀ ਆ, ਤੁਸੀਂ ਕੇਸ ਆਲਰੇਡੀ ਲਗਾਇਆ ਹੋਇਆ ਖਰਾਬ ਹੋ ਗਿਆ ਜਾਂ ਮਤਲਬ ਕਿ ਨਵਾਂ ਕੇਸ ਆ ਡਿਸਕਸ ਕਰਨਾ, ਤੇ ਉਹਨਾਂ ਨੂੰ ਤੁਸੀਂ ਕਾਲ ਕਰਕੇ ਅਪੁਆਇੰਟਮੈਂਟ ਬਣਾਓ ਔਰ ਉਹਨਾਂ ਨੂੰ ਤੁਸੀਂ ਆਫਿਸ ਵਿਜ਼ਿਟ ਕਰ ਸਕਦੇ ਹੋ, ਕਿਉਂਕਿ ਹੁਣ ਕੋਵਿਡ ਰਿਸਟ੍ਰਿਕਸ਼ਨਸ ਨਹੀਂ ਹੈਗੀਆਂ, ਫੇਸ ਟੂ ਫੇਸ ਜਾ ਕੇ ਉਹਨਾਂ ਨੂੰ ਤੁਸੀਂ ਮਿਲ ਸਕਦੇ ਹੋ। ਤੇ ਵੈਸੇ ਉਹ ਟੈਲੀਫੋਨ ਦੇ ਉੱਪਰ ਵੀ ਜਿਹੜੀ ਹੁੰਦੀ ਆ ਸਕਾਈਪ ਹੈ ਨਾ, ਕਿ ਵੀਡੀਓ ਕਾਨਫਰੰਸਿੰਗ ਵੀ ਕਰ ਲੈਂਦੇ ਨੇ ਤੇ ਤੁਹਾਡੇ ਸਵਾਲਾਂ ਦੇ ਜਵਾਬ ਦੇਣਗੇ। ਤੇ ਮੈਨੂੰ ਲੱਗਦਾ ਕਿ ਮੈਨੂੰ ਵੀ ਹੁਣ ਇਜਾਜ਼ਤ ਲੈ ਲੈਣੀ ਚਾਹੀਦੀ ਆ। ਤੇ ਤੁਸੀਂ ਸੁਣਦੇ ਰਹੋ ਜੀ ਸਾਂਝੀਵਾਜ਼ ਰੇਡੀਓ, ਆਵਾਜ਼ ਦਿਲਾਂ ਦੀ, ਔਰ ਪ੍ਰੋਗਰਾਮ ਦੇ ਬਾਰੇ ਤੁਸੀਂ ਫੀਡਬੈਕ ਜ਼ਰੂਰ ਦੇਣਾ ਔਰ ਜ਼ਰੂਰ ਦੱਸਿਓ ਕਿ ਹੋਰ ਕਿਹੜੇ ਟੌਪਿਕ ਦੇ ਉੱਪਰ ਤੁਸੀਂ ਸੋਚਦੇ ਹੋ ਕਿ ਜਿਹੜੇ ਸਾਡੇ ਕੋਲ ਮਾਈਗ੍ਰੇਸ਼ਨ ਏਜੰਟਸ ਹੁੰਦੇ ਨੇ ਉਹ ਉਹਨਾਂ ਟੌਪਿਕਸ ਨੂੰ ਕਵਰ ਕਰਨ। ਸੋ ਗੁੱਡ ਨਾਈਟ ਫਰੋਮ ਮੀ, ਤੇ ਤੁਸੀਂ ਸੁਣਦੇ ਰਹੋ ਜੀ ਸਾਂਝੀਵਾਜ਼ ਰੇਡੀਓ, ਆਵਾਜ਼ ਦਿਲਾਂ ਦੀ।